जस टीवी देख रहे हो तुसीं, मैं केपी सिंह टू द पॉइंट में तुहाडा सब दा स्वागत करदा। एक भारत है, एक इंडिया। भारत नूं जिस तरीके परिभाषित किया जा रहा है तो इंडिया नूं जिस तरीके परिभाषित किया जा रहा, सानूं दोहां च फर्क समझण दी जरूरत है। उस फर्क नूं जदों असीं समझण दी कोशिश करते हाँ तां करोना काल साडा पिछा नहीं छड्डदा पिया। जदों करोना काल शुरू होया सीगा उस तों लैके हुण तक छोटा दुकानदार, छोटा व्यापारी, आटो टैक्सी चालक, रेहड़ी फड़ी वाला वह परेशान है। उन्दे लिए अगे रोज़ी रोटी का सवाल है, पर इस रोज़ी रोटी के सवाल में ऑक्सीजन का सवाल भी आ गया, दवाइया का सवाल भी आ गया। दवाइया के सवाल के नाल नाल सवाल वड्डा ढिड दा, जो ढिड का वड्डा सवाल होवे तो उदो किसान भी संघर्ष करते पे है। पर इस सब दे विचाले सरकारां कोले किहो जिहा प्लान है, सरकार की करती पई है, टैक्सी चालकों नूं, आटो चालकों नूं, रेहड़ी फड़ी वालों नूं किहो जी मदद दित्ती जा रही है, ये सारे सवाल सानूं पुछने चाहिए। मजदूर पलायन क्यों करते पे है, मजदूरों के विच खौफ क्यों है, डर क्यों है, सारे सवाल सानूं पुछने चाहिए है। पर भारत ते इंडिया के फर्क के विचाले साडे स्टूडियो विचों भी ये डिबेट आउट है, पर यह डिबेट होनी चाहिए है। इसलिए मैं पूछ रहा करोना काल च ढिड दा सवाल क्यों। 12-13 वर्षों से मैं ऑटो चला रहा हूँ, जब से लॉकडाउन हुआ है तब से हम लोगों की रोजी रोटी पूरी तरह से ठप हो गई। सभी ऑटो चालकों और टैक्सी चालकों को 5-5 हज़ार रुपए देकर मदद करेगी। दुनिया को मारने के लिए वोट ले रहा है। पांच तस्वीरें तुम दिखा रहे हैं, यह दर्द है तुम्हें सानू सारे समझना पवेगा। मजदूरों का पलायन हो रहा, पहली तस्वीर करोना काल में रोजी रोटी की फिक्र है भारत, ये असल भारत है जिहड़ा तुहाडे सामने तस्वीरों में नजर आ रहा। मजदूर पलायन करते पे, डरे पे आ, बसा उन्होंने किराए पर मंगाइया, उत्थे कई थां ते सियासत भी हो रही है, इतों तक कि मजदूरों फुल दिते जा रहे, तुसीं ना जाओ, उन्हां नूं फुल नहीं चाहिए, उन्हां नूं रोटी चाहिए है, उन्हां नूं भरोसा चाहिए कि उन्हां नूं रोटी मिलती रहेगी रोज़। आटो टैक्सी से ब्रेक लगी हुई है, इस दे विचाले अरविंद केजरीवाल की सरकार है वह कुछ इन्हां लई अहम ऐलान करती है, ये भी सवाल वड्डे हैगे है। दुकानदारां दा मुजहरा जिहड़ा वो पंजाब विच वी होर थावां ते कई थावां ते हो रहा, वो ये सवाल पुछदे पे आ जरूरी दुकानां किहड़ियां, जरूरी समान वालियां ते गैर जरूरी वाली किहड़ियां हुंदियां। जरूरी ते गैर जरूरी दे विचाले डिबेट छिड़ी हुई है, जिवें लॉकडाउन ते मिनी लॉकडाउन दे विचाले डिबेट छिड़ी हुई है। सनअत ते संकट है, संकट इस करके क्योंकि इन्हां नूं जो ऑक्सीजन चाहीदी है वह नहीं मिलती पई, इस तों अलावा जिहड़ी इन्हां कोले लेबर काम करती है वह इत्थों हिजरत कर रही है, क्योंकि रुजगार जदों बंद हो जाता तो फिर लेबर रुकती नहीं है, उन्हां दे मन विच खौफ है। तो सब तो वड्डी तस्वीर है दवाई तो दाल रोटी तक, जो दवाई तो दाल रोटी तक की फिक्र हो उदो भारत सवाल करता है, तो कि सवाल करता वो सवाल है, ये सारा वर्ग खड़ा करता पे। यही डर होता है, ये लॉकडाउन लगा देता है ये करोना वायरस के डर से, इसलिए हम लोग नहीं आ पाते हैं। तो अभी आपने जो कितना किराया दिया है इस बस को? 2000 रुपया दिया। एक व्यक्ति का एक व्यक्ति का 2000 रुपया? 2000 रुपया जी। तो और आप सरकार को क्या कहना चाहते हो, क्योंकि आप मांग करते हो कि आपको कुछ मिलना चाहिए? हम लोग तो यही सुविधा चाहिए, बस मिल जाए, कम किराया लग जाए, मतलब इतने आईदा बैग लोग चल जाइए। हाँ जी, तो इतने भी बेइज्जती है, घरों भी बेइज्जती होंगी, जो रात को घर जाइए ना तो घरों भी बेइज्जती फुल होंगी है, तो इतने भी होने रही है, करवा डे कोई गल नहीं, अजय पता नहीं किन्ना चेर होनी। फर्क तो भाजी बहुत ज्यादा पै गया, टैक्सी लैन का काम तो बिल्कुल समझो भी खत्म आ। बाकी जो सरकार चाहती है ना सब कुछ कर सकती है, जे दिल्ली दी गल करते हैं ना, तो केजरीवाल ने लोगों को थोड़े बहुत पैसे दते आ, तो मतलब भी कैप्टन भी थोड़े बहुत पैसे दे, कोई 2-4-5 हज़ार रुपया महीने का कै साढ़े खाते च पावे, आप भी इन्हों घर ला दिए, असं लड़ाई भी लड़ा, क्योंकि व्यापारी हक्का ही लड़ाई है। एक पास पंजाब सरकार अंडे मीट की दुकाना खिला रही है, जी कोई असैसरी है ही नहीं है, कहते जरूरी वस्तु चीज़ा मोबाइल की दुकाना खिला रही है, बाकी व्यापारी सारे दुकानदार भुखे बैठे और भुखमरी का शिकार हो, पहला लॉकडाउन ने व्यापार का ऐसा ऐसी तैसी फिर फेर रखी है, हुण भी उही चीज़ों सामने लैके आ रहे हैं। हर एक व्यापारी टाइम देना चाहिए, इन्हों 2-3 घंटे 4 घंटे कुछ का कुछ टाइम दे के हर एक का रोजी रोटी साधन दे के चलना चाहिए सरकार। ईयर जी करोना की प्रॉब्लम हुई थी उसके करके लेबर बिल्कुल साढ़े इतने लुधियाने तो चली गई थी, और लेबर जो अभी वापस लैके आने की कोशिश की तो सानू बड़ी प्रॉब्लम आई। सो मैं अगर लेबर हुण जिहड़े सैकंड हुण करोना की इन्नी प्रॉब्लम चल रही है, अगर हुण लेबर चली गई तो सानू बहुत ज़्यादा प्रॉब्लम आउणगियां, क्योंकि लेबर के बहुत पैनिक प्रॉब्लम चल रही है, बड़ी लेबर सानू रोज़ पुछदी है, बड़े बंदे सानू एप्लीकेशन लगे आउंदे जी छुट्टी ते जाणा असीं जाणा जी, पर असीं अपने तौर पर क्योंकि गवर्नमेंट की कोई बहुत ज़्यादा सानू लेबर में इन्नी ज़्यादा फैसिलिटी नहीं मिल रही हैगी,
फिर भी असं अपने तौर पर लेबर किया वो भी कोई ना इस बार तुहानू कोई प्रॉब्लम आवे तुहानू रहन च प्रॉब्लम आवे खाण पीन च कोई प्रॉब्लम आवे तुहानू पैसे की कोई प्रॉब्लम आवे तो असं प्रोवाइड करांगे। असं वड्डा सवाल इको पुछांगे करोना काल में पाबंदियों तो चंबे लोगों लिए पॉलिटिक्स को कड़ी प्लानिंग है इस सवाल पर बहस होगी। पैनल साडा मौजूद है उन्होंने तारुफ करा रहे हैं उस तो बाद डिबेट शुरू करा। डॉक्टर पहला गर्ग एक्टिविस्ट ने अक्सर मजदूर की गल करते हैं कामिया की गल करते हैं लौटवंदा की गल करते हैं छोटे दुकानदारों की गल करते व्यापारियों की गल करते हैं। डॉक्टर गर्ग सर बहुत स्वागत है सर थोड़ा। शुक्रिया जी। एस एस चन्नी भारतीय जनता पार्टी के स्पोक्सपर्सन है चन्नी साहब ना बड़ा प्रशासनिक अहद्या बड़ा लंबा तजर्बा रहा फॉर्मर आई एस ने तो इन्हों को यहोजी शिकायत अक्सर मिलती रही पर करोना काल में ये सियासत न संबंधित है इस करके इन्होंने तो सवाल होंगे कि बतौर प्रशासनिक अधिकारी किहो जे बंदोबस्त होने चाहिए है तो बतौर सियासतदान किहो जा काम करना चाहिए। चन्नी साहब बहुत स्वागत है सर थोड़ा। थैंक यू कबीर। थैंक्स लॉट। कुमरोदर सिंह राठौर ये कांग्रेस से बुला रहे हैं। कुमरोदर सिंह राठौर के लीडर कहते हैं कि साढ़े को न्या स्कीम हैगी है उसका इस्तेमाल करना चाहिए उसनों अपना चाहिए पर इस सियासत किन्नी है संजीदगी किन्नी है ये सवाल कुमरोदर तो होंगे। कुमरोदर सिंह राठौर थोड़ा बहुत स्वागत है सर। जगतार सिंह संघेड़ा आम आदमी पार्टी स्पोक्सपर्सन है संघेड़ा साहब उस महकमे ने जुड़े रहे हैं जिते मजदूरों की गल हों जिते पलेदारा की गल हों तो उस तो बाद सियासत ने जुड़े है इतने ये कहें असं आम आदमी की गल करते जो आम आदमी की गल करते तो आम आदमी की सरकार दिल्ली में आँदी है तो उत्थे ये आटो टैक्सी चालकों एक बड़ा ऐलान करते हैं तो इस वे ऐलान के नाल वड्डिया वड्डिया सरकार सोची पै गई। संघेड़ा साहब समझने की कोशिश करा कि इन्हों को प्लानिंग कही है। संघेड़ा साहब थोड़ा बहुत स्वागत है सर। सब तो पहला सवाल चन्नी साहब तुहानू करना चाहूँगा। चन्नी साहब सर जिहड़ा ये वर्ग है लोड़वंद जिहड़ा ज़्यादा तबका छोटा दुकानदार है छोटा सनतकार है मजदूर है कामे है तो रेहड़ी फड़ी वाले है सर ये सहमे हुए है। चन्नी साहब सर असी अलीट क्लास लिए तो जिन्हों असी तुसी न्यू इंडिया कहने सर उनके लिए तो वड्डे वड्डे पैकेज अनाउंस कर देने सर असी इन्हां लई की कर रहे हो चन्नी साहब। देखो के बी जी सब तो पहला दे मेरी सारे सत श्री अकाल जी। गल ये हैगी है कि आपां बहुत वड्डी महामारी जिहड़ी के सदी दी हैगी है उहदे विच दी लंघ रहे हैगे है और हुण प्रॉब्लम पता की हैगी है कि एक पासे तां लोकां दीआं जानां जिस तरह तुसीं दिखाया हैगा तुसीं वी जिहड़ियां वीडियो क्लिपिंग्स ने देख नहीं सकदे बंदे दा रोन निकल जाता है। दूसरे पासे हैगा भी असी होर जाना नूं किवें बचा सकदे हां और वो जाना बचन वास्ते देखो कोई भी सरकार मौके दी चाहे वह स्टेट की सरकार होवे चाहे वह सेंटर की सरकार होवे लॉकडाउन तो सोच भी नहीं सकता कोई बंदा रात दरों कहिंदे साडे लोग प्रफुल्लित होण उन्हां दा कारोबार वधे और आम सरकार की जिहड़ी आमदन है वह भी ही वधे। सो पर हुण मजबूर ने हैगी है कि तुहानूं मतलब लैसर ईवल वाले पासे थोनू चॉइस नहीं रही कोई भी जिवें आपां कहिंदे ना भी लैसर ईवल की हैगा घट नुकसान कित्थे हैगा उहदे विच रह के थोनू इह चीज़ करनी पैंदी है। पर मैं अज बेनती करांगा सारे बुलारियां नूं कि आपां बिल्कुल पॉलिटिक्स ना करिए रल मिल के ये महामारी का किस तरह प्रबंध हो सकता है किदां बच सकता है किदां जानां बच सकदियां ने की कुछ इस वास्ते झोकिया जा सकता है कि कुछ त्याग किया जा सकता है उहदे ते असीं कंस्ट्रक्ट चर्चा करिए और उहदे ते सुझाव दईए। ठीक ठीक। कुमरोदर सिंह राठौर राहुल गांधी जिहड़ी गल कह रहे आ ਉਹ ਇਹ ਕਹਿ ਰਿਹਾ ਕਿ ਸਾਨੂੰ ਨਿਆਏ ਸਕੀਮ ਆ ਜਿਹੜੀ ਤੁਸੀਂ ਕਾਂਗਰਸ ਨੇ ਉਦੋਂ ਤੁਹਾਡੇ 'ਤੇ ਬੜੇ ਸਵਾਲ ਚੁੱਕ ਗਏ ਸੀ ਤੁਸੀਂ ਉਹ ਸਵਾਲ ਫਿਰ ਲੈ ਕੇ ਆਏ ਹੋ ਤੁਸੀਂ ਰਾਜਨੀਤੀ ਕਰ ਰਹੇ ਹੋ ਕੁਮਰਜੀਤ ਸਿੰਘ ਰਾਠੌਰ ਜਾਂ ਦੇਸ਼ ਦੇ ਹਾਲਾਤਾਂ 'ਤੇ ਨਾਲ ਖੜੇ ਹੋ? ਦੇਖੋ ਕੇ ਪੀ ਜੀ ਅੱਜ ਸਮਾਂ ਅਜਿਹਾ ਆ ਗਿਆ ਮੈਨੂੰ ਲੱਗਦਾ ਸ਼ਾਇਦ ਰਾਜਨੀਤੀ ਅੱਜ ਦੀ ਘੜੀ ਜਿਹੜਾ ਕਰੇਗਾ ਤਾਂ ਜਿਹੜੀ ਜਨਤਾ ਹੈ ਉਹ ਜਿਹੜੀ ਸਾਡੀ ਵੋਟਰ ਹੈ गरीब जनता है जिहड़ी साडी ओह मैनूं लगदा देश दी जनता सानूं कदी माफ। चन्नी जी ने इस तरह कहा वो सारियां जिहड़ियां जिहड़े राय होवे साडे अपनी अपनी अलग अलग हो लेकिन मैं इह समझदा कि अज समां इहा जिहा कि असीं डिबेट दे अंदर भी कहीए कि पोलीटिक्स ना करके राजनीति करके रल मिल के इकट्ठे हो के चलीए और जिहड़ी इह अज इक महामारी है इह कल्ला हिंदुस्तान या पंजाब हरियाणा इह सूबे इह कल्ले पूरे विश्व दे अंदर इह जिहड़ी महामारी है इह आई। देखो राहुल गांधी ने इक राय दित्ती और असीं अपने 2019 दे मैनिफेस्टो दे अंदर भी जिहड़ी न्याय स्कीम दित्ती सी
और उन्हां दा कहण दा भाव यह है कि अगर वह योजना लागू होवे तां इही जी महामारी जिहड़ी अज आई है तां शायद जिहड़ा गरीब तबका है जिहड़ा मजदूर तबका है वह उन जिहड़ी रोटी दी जिहड़ी तंगी है वह शायद ना आवे जे वह आपां स्कीम नूं लागू करीए। इहदे च राजनीति दा मसला नहीं है, असीं सारे जाणदे हां कि अज दे समें दे अंदर असीं कहीए कि उस स्कीम नूं हुण ही असीं लागू बछिंदा है जिहड़ा ढिड दा सवाल खड़ा करदा पिया, उस ढिड दे सवाल ते विचाले सरकारां कोले प्लानिंग की हैगी, सियासत की कर रही है, वापस आ रहे हैं कि करोना काल में पाबंदियों तो चंबे लोगों लिए पॉलिटिक्स को कड़ी प्लानिंग है। जगतार सिंह गेड़ा जिहड़ा तुसी ऐलान किया इस तो पहला भी तुसी किया सीगा जो पहला करोना काल शुरू होंदा 5,000 रुपया तुसी देना आटो ते टैक्सी चालकां नूं, सर मैं तुहाडी प्लानिंग भी समझ नहीं आ ते एक जिहड़ी तुहाडे ते पॉलिटिक्स हो रही है वह कहिंदे आ कि आटो टैक्सी चालकां दे उत्ते बैनर ला के केजरीवाल ने वोटां हासिल कीतियां सी ते आदा वोट बैंक पक्का करदे पिया अरविंद केजरीवाल, बोलो सर सिंगेड़ा साहब। केपी जी कहण नूं तां चलो जो मर्जी कही चलना, असीं इस वेले इन्हां गल्लां ते बहुता जवाब नहीं मैं देना चाहुंदा। दिस इज वेरी अनफॉर्चुनेट, गल तां इह आ वी बेसिकली जिहड़ी मुख जिम्मेवारी है केंद्र सरकार दी, जे जिम्मेवारियां उहदे बारे तां असीं गल करनी आ, गंदी सियासत तां ना असीं करदे आ ना करनी आ। उह होमवर्क नहीं कीता गया, इह मतलब जिद्दां कहा जांदा ना बड़ी वड्डी महामारी आ, इह पहली वारी थोड़ी आ, इह साल हो गया सानूं, हुण अग्गे नालों सानूं काफी ज्ञान है इस महामारी दा। ਜਿਹੜੀ ਜਗ੍ਹਾ ਤੇ ਅਸੀਂ ਚਲੇ ਗਏ ਹਾਂ ਅਸੀਂ ਆਪਣੇ ਰਿਕਾਰਡ ਆਪ ਹੀ ਤੋੜ ਕੇ ਅਸੀਂ ਪਹਿਲੇ ਨੰਬਰ ਤੇ ਆ ਗਏ ਹਾਂ। ਅਸੀਂ ਇਕੱਲੇ ਆਟੋ ਰਿਕਸ਼ਾ ਵਾਲਿਆਂ ਦੀ ਥੋੜੀ ਕਰ ਰਹੇ ਹਾਂ ਮਦਦ, ਦੇਖੋ ਲੋੜਵੰਦ ਜਿਹੜੇ ਮਦਦ ਹੈ ਪੇਟ ਤੇ ਥੋੜੀ ਸਮਝੌਤਾ ਕੀਤਾ ਜਾ ਸਕਦਾ, ਪੇਟ ਤੋਂ ਬਾਅਦ ਬਾਕੀ ਸਾਰੀਆਂ ਗੱਲਾਂ ਬਾਤਾਂ ਆਉਣੀਆਂ। ਇਕੱਲਾ ਆਟੋ ਰਿਕਸ਼ਾ ਵਾਲਿਆਂ ਨੂੰ ਹੀ 5,000 ਰੁਪਏ ਦੀ ਸਹਾਇਤਾ ਨਹੀਂ ਦੇ ਰਹੇ, ਅਸੀਂ 72 ਲੱਖ ਮਜ਼ਦੂਰਾਂ ਵਾਸਤੇ ਅਸੀਂ 2 ਮਹੀਨੇ ਦਾ ਫ੍ਰੀ ਰਾਸ਼ਨ ਵੀ ਮੁਹੱਈਆ ਕਰ ਰਹੇ ਹਾਂ, ਹੋਰ ਵੀ ਜਿੱਥੇ ਜਿੱਥੇ ਜਿੰਨੇ ਜੋਗੇ ਵੀ ਹੈਗੇ ਆ ਅਸੀਂ ਕਰਨਾ ਹੀ ਆ। ਤੁਸੀਂ ਮੈਂ ਤੁਹਾਨੂੰ ਪੰਜਾਬ ਦੀ ਗੱਲ ਦੱਸ ਦੇਣਾ, ਹੁਣ ਕੱਲ੍ਹ ਸਿੱਧੂ ਸਾਹਿਬ ਨੇ ਬਿਆਨ ਦੇ ਦਿੱਤਾ ਕਿ ਮੈਂ ਲੋਕਡਾਊਨ ਦੀ ਸਿਫਾਰਿਸ਼ ਕਰੂੰਗਾ, ਉਹ ਰੂਲਿੰਗ ਪਾਰਟੀ ਦੇ ਮੰਤਰੀ ਨੇ ਸਾਰੇ ਭੱਜ ਰੱਟ ਪੈ ਗਈ, ਸਾਰੇ ਪੰਜਾਬ 'ਚ ਭੱਜ ਰੱਟ ਪਈ ਰਹੀ ਹੈ, ਲੋਕ ਰਾਸ਼ਨ ਜਮ੍ਹਾਂ ਕਰਨ ਲੱਗ ਗਏ ਜਿਹੜੇ ਅਫੋਰਡ ਕਰ ਸਕਦੇ ਸੀਗੇ, ਹਾਂਜੀ ਲੋਕਾਂ ਦਾ ਕੰਮ ਛੁੱਟ ਗਿਆ, ਮਜ਼ਦੂਰ ਬਾਹਰ ਨੂੰ ਜਾਣ ਲੱਗ ਗਏ ਆ, ਉਹ ਬੱਸਾਂ ਉਹਨਾਂ ਨੇ ਮੰਗਵਾ ਲਈਆਂ, ਉਹ ਬੱਸਾਂ ਦੇ ਵਿੱਚ ਉਹ ਪੈਨਿਕ ਦੇ ਵਿੱਚ ਫੀਅਰ ਦੇ ਵਿੱਚ ਚੜ ਰਹੇ ਆ, ਪੁਲਿਸ ਬੱਸਾਂ ਪਾਉਂਡ ਕਰ ਰਹੀ ਹੈ, ਕਿਤੇ ਕੁਛ ਹੋ ਰਿਹਾ ਕਿਤੇ ਕੁਛ ਹੋ ਰਿਹਾ। ਜਿਹੜੇ ਲੋੜਵੰਦ ਹੈ ਉਹਨਾਂ ਦੀ ਸਹਾਇਤਾ ਕਰਨ ਲਈ ਉਹਨਾਂ ਦੀ ਰੋਟੀ ਕੇਜਰੀਵਾਲ ਸਾਹਿਬ ਨੇ ਅਪੀਲ ਵੀ ਕੀਤੀ ਹੈ, ਐਲ ਜੀ ਨੇ ਵੀ ਅਪੀਲ ਕੀਤੀ ਹੈ, ਉਸਦੇ ਬਾਵਜੂਦ ਮਜ਼ਦੂਰ ਨਹੀਂ ਰੁਕੇ। ਸਰ ਸਵਾਲ ਪਤਾ ਕੀ ਹੈ ਸਿੰਗੜਾ ਸਾਹਿਬ, ਸਵਾਲ ਇਹ ਹੈ ਕਿ ਸਿਆਸਤਦਾਨਾਂ ਤੋਂ ਭਰੋਸਾ ਉੱਠ ਗਿਆ ਸਰ ਸਾਰੇ ਵਰਗਾਂ ਨੂੰ, ਸਵਾਲ ਇਹ ਹੈ ਸਿੰਗੜਾ ਸਾਹਿਬ। ਨਹੀਂ ਦੇਖੋ ਸਥਿਤੀ ਏਦਾਂ ਦੀ ਬਣੀ ਹੋਈ ਹੈ, ਅਸੀਂ ਤਾਂ ਪ੍ਰੈਕਟੀਕਲੀ ਕੇ ਪੀ ਸਿੰਘ ਜੀ ਅਸੀਂ ਪ੍ਰੈਕਟੀਕਲੀ ਕਾਰਵਾਈ ਕਰ ਵੀ ਰਹੇ ਹਾਂ, ਜੇ ਅਸੀਂ 72 ਲੱਖ ਮਜ਼ਦੂਰਾਂ ਨੂੰ ਕਿਹਾ ਆ ਤਾਂ ਉਹਦੇ 75 ਲੱਖ ਹੋ ਜਾਣਗੇ, ਅਸੀਂ ਏਦਾਂ ਨਹੀਂ ਆ ਰਾਸ਼ਨ ਘਰ ਘਰ ਨਹੀਂ ਪਹੁੰਚਾਵਾਂਗੇ। ਜੇ ਅਸੀਂ 5,000 ਕਿਹਾ ਆ ਟੈਕਸੀ ਚਾਲਕਾਂ ਦੇ ਖਾਤੇ 'ਚ ਪਾਉਣ ਨੂੰ ਅਸੀਂ ਪਾਵਾਂਗੇ ਪ੍ਰੈਕਟੀਕਲੀ, ਉਦਾਂ ਹੀ ਝੂਠੇ ਲੜ ਨਹੀਂ ਹੈਗੇ। ਬਾਕੀ ਪੈਨਿਕ ਬਹੁਤ ਕ੍ਰੀਏਟ ਹੋਇਆ ਹੋਇਆ ਕਿਉਂਕਿ ਹਾਲਾਤ ਬੜੇ ਮਾੜੇ ਹੈ, ਲਾਸ਼ਾਂ ਨਿਕਲ ਰਹੀਆਂ, ਲੱਕੜ ਖਤਮ ਹੋ ਗਈ, ਲਾਸ਼ਾਂ ਨੂੰ ਕ੍ਰੀਮੇਸ਼ਨ ਕਰਨ ਦਾ ਨਹੀਂ ਜਗ੍ਹਾ ਹੈਗੀ, ਬਹੁਤ ਪੈਨਿਕ ਔਰ ਬਹੁਤ ਮੰਦਭਾਗੀ, ਬਹੁਤ ਹੀ ਡਰਾਉਣੀ ਸਿਚੁਏਸ਼ਨ ਆ ਕੇਪੀ ਸਿੰਘ ਜੀ। ਠੀਕ ਠੀਕ ਡਾਕਟਰ ਪਹਿਲਾ ਗਰਗ, ਸਰ ਭਾਰਤ ਤੇ ਇੰਡੀਆ ਨੂੰ ਵੱਖ ਵੱਖ ਕਰਕੇ ਕਿਉਂ ਦੇਖਿਆ ਜਾਂਦਾ, ਭਾਰਤ ਕਿਹੜਾ ਤੇ ਇੰਡੀਆ ਕਿਹੜਾ, ਸਰ ਮੇਰਾ ਸਵਾਲ ਤਾਂ ਇਹੀ ਹੈ ਡਾਕਟਰ ਗਰਗ। ਦੇਖੋ ਗੱਲ ਇਹ ਹੈ ਵੀ ਜਦ ਭਾਰਤ ਹੈ ਤਾਂ ਇੱਕ ਰਾਸ਼ਨ ਕਾਰਡ ਇੱਕ ਚੀਜ਼ ਹੈ, ਤੇ ਜਦ ਇੰਡੀਆ ਦੀ ਗੱਲ ਆਉਂਦੀ ਹੈ ਉਦੋਂ ਉਹ ਵੱਖ ਵੱਖ ਧਰਮਾਂ ਵੱਖ ਵੱਖ ਕੌਮਾਂ ਵੱਖ ਵੱਖ ਅਰਥਚਾਰਿਆਂ ਦਾ ਵੱਖ ਵੱਖ ਸੱਭਿਆਚਾਰ ਦਾ ਉਹ ਇੱਕ ਮਿਲ ਗੋਭ ਹੈ। ਉਹ ਮਿਲ ਗੋਭੇ ਦੇ ਉੱਤੇ ਅਸਲ 'ਚ ਚੰਨੀ ਸਾਹਿਬ ਨੇ ਸਹੀ ਕਿਹਾ ਵੀ ਸਾਨੂੰ ਸਿਆਸਤ ਨਹੀਂ ਕਰਨੀ ਚਾਹੀਦੀ, ਪਰ ਸਿਆਸਤ ਦਾ ਮੈਂ ਜੋ ਡੈਫੀਨੇਸ਼ਨ ਚੰਨੀ ਸਾਹਿਬ ਦੀ ਸਮਝਦਾ ਕਿ ਸਾਨੂੰ ਪਾਰਟੀ ਸਿਆਸਤ 'ਚ ਨਹੀਂ ਪੈਣਾ ਚਾਹੀਦਾ, ਸਿਆਸਤ ਤਾਂ ਵੱਡੀ ਹੈ। ਅੱਜ ਜੇ ਸਿਆਸਤ ਇਹ ਹੋ ਰਹੀ ਹੈ ਕਿ ਤੁਸੀਂ ਟੀਕੇ ਨੂੰ ਡਿਫਰੈਂਸ਼ੀਅਲ ਰੇਟ ਦੇ ਦਿਓ, ਇਹ ਸਿਆਸਤ ਹੈ। ਸਿਆਸਤ ਕਿਹਦੇ ਹੱਕ ਦੀ ਕਰਨੀ ਹੈ? ਕੀ ਤੁਸੀਂ 100 ਕਰੋੜ ਉਹ ਲੋਕ ਜਿਹੜਾ ਮਜ਼ਦੂਰ ਹੈ, ਦਿਹਾੜੀ ਕਰਦਾ ਹੈ, ਛੋਟਾ ਦੁਕਾਨਦਾਰ ਹੈ, ਰੇਹੜੀ ਰਿਕਸ਼ੇ ਵਾਲਾ ਹੈ, ਛੋਟਾ ਮੁਲਾਜ਼ਮ ਵੀ ਆਈਵਨ ਪ੍ਰਾਈਵੇਟ ਜਗ੍ਹਾ ਤੇ ਕੰਮ ਕਰਦਾ ਹੈ,
ਉਹਨਾਂ ਦਾ ਤੁਸੀਂ 100 ਕਰੋੜ ਦਾ ਥੋੜਾ ਕਿੰਨਾ ਬਰਾਬਰ ਦਾ ਉਹਨਾਂ ਨੂੰ ਇਨਸਾਫ਼ ਦੀ ਗੱਲ ਕਰਨੀ ਹੈ, ਜਾਂ ਤੁਸੀਂ ਜਿਹੜੇ 38-39 ਕਰੋੜ ਉੱਪਰਲੇ ਨੇ ਜਿਨ੍ਹਾਂ ਦੇ ਨਾਲ ਓਪੀਨੀਅਨ ਮੇਕਰ ਨੇ ਜਿਨ੍ਹਾਂ ਕੋਲ 4 ਪੈਸੇ ਵੀ ਹੈਗੇ ਨੇ ਜਿਵੇਂ ਸੰਘੇੜਾ ਸਾਹਿਬ ਨੇ ਕਿਹਾ ਵੀ ਉਹ ਜਮ੍ਹਾਂ ਵੀ ਕਰ ਸਕਦੇ ਨੇ ਜਾਂ ਤੁਹਾਡੀ ਅਖਬਾਰ ਖ਼ਬਰਾਂ ਦੇ ਵਿੱਚ ਵੀ ਆਉਂਦਾ ਹੈ, ਕੀ ਤੁਸੀਂ ਉਹਨਾਂ ਦੀ ਗੱਲ ਕਰਨੀ ਹੈ? ਅੱਜ ਸਾਡੀ ਸਮੱਸਿਆ ਕਿਤੇ ਨਾ ਕਿਤੇ ਇਹ ਆ ਗਈ ਹੈ ਕਿ ਸਾਡਾ ਸਿਆਸਤਦਾਨ ਜਿਹੜੀ ਵੀ ਪਾਲਿਸੀ ਬਣਾ ਰਿਹਾ ਹੈ ਉਹ ਜਿਹੜੇ ਤਾਂ 100 ਕਰੋੜ ਨੇ ਉਹਨਾਂ ਨੂੰ ਤਾਂ ਦਾਨ ਦੇ ਰੂਪ 'ਚ ਦੇਣ ਦੀ ਕੋਸ਼ਿਸ਼ ਕਰਦਾ ਵੀ ਦੇਖੋ ਤੁਹਾਡਾ ਹੱਕ ਕੋਈ ਨਹੀਂ ਸੀ, ਮੈਂ ਤੁਹਾਨੂੰ, ਮੈਂ ਹੈਗਾ ਬਹੁਤ ਵੱਡਾ ਵਿਕਰਮਾਦਿੱਤ, ਮੈਂ ਤੁਹਾਨੂੰ ਦਾਨ ਕਰ ਰਿਹਾ। ਦੂਜੇ ਪਾਸੇ ਜਿਹੜੇ ਹੈਗੇ ਨੇ ਉਹ 39 ਕਰੋੜ ਉਹ ਕਹਿੰਦੇ ਸਾਡਾ ਹੱਕ ਹੈ, ਉਹਨੂੰ ਕਹਿੰਦੇ ਹਾਂ ਹਾਂ ਤੇਰਾ ਹੱਕ ਹੈ ਤੇਰਾ ਉਹ, ਇਹ ਸਾਡੀ ਇੱਕ ਸਮੱਸਿਆ ਹੈ। ਜਦ ਕੋਈ 100 ਕਰੋੜ ਹਿੱਸਾ ਵਾਸੀ ਉਹਦਾ ਵੀ ਇਹਦੇ 'ਚ ਹਿੱਸਾ ਹੈ, ਪੂਰੇ ਦਾ ਪੂਰਾ ਹਿੱਸਾ ਹਰ ਚੀਜ਼, ਚਾਹੇ ਕਾਨਾ ਨੇ ਚਾਹੇ ਜੰਗਲ ਨੇ ਚਾਹੇ ਕੋਈ ਵੀ ਹੈ। ਹੁਣ ਗੱਲ ਕਿੱਥੇ ਹੋ ਰਹੀ ਹੈ, ਜਦ ਅਸੀਂ ਅੱਜ ਸਹੀ ਕਿਹਾ ਤੁਸੀਂ ਕਿ ਸਿਆਸਤਦਾਨਾਂ ਤੋਂ ਭਰੋਸਾ ਉੱਠ ਗਿਆ ਲੋਕਾਂ ਦਾ, ਕਿਉਂ ਉੱਠਿਆ ਸਿਆਸਤਦਾਨਾਂ ਤੋਂ ਭਰੋਸਾ ਉੱਠਣ ਦਾ? ਇਹ ਹੈ ਕੋਰੋਨਾ ਦੇ ਵਿੱਚ ਮੈਂ ਗੱਲ ਕਰਾਂਗਾ, ਮੈਂ ਇਸ ਤੋਂ ਬਾਹਰ ਨਹੀਂ ਜਾਵਾਂਗਾ। ਕੋਰੋਨਾ ਦੇ ਵਿੱਚ ਸਿਆਸਤਦਾਨਾਂ ਦਾ ਜਿਹੜਾ ਦੋਹਰਾ ਚਿਹਰਾ ਹੈ ਉਹ ਬਹੁਤ ਬੁਰੀ ਤਰ੍ਹਾਂ ਸਾਹਮਣੇ ਆਇਆ ਪੂਰੇ ਮੁਲਕ ਦੇ ਵਿੱਚ। ਮੈਂ ਕੋਈ ਆਪ ਵਾਲਿਆਂ ਦਾ ਸਮਰਥਕ ਨਹੀਂ ਹਾਂ, ਨਾ ਮੈਂ ਸਮਝਦਾ ਵੀ ਆਪ ਪਾਰਟੀ ਨੇ ਕੋਈ ਬਹੁਤ ਵੱਡੀ ਗੱਲ ਕਰ ਦੇਣੀ ਹੈ, ਪਰ ਜਿਹੜਾ ਮਜ਼ਦੂਰਾਂ ਨੂੰ ਪੈਸੇ ਨਹੀਂ ਗਏ ਉਹ ਵੱਖਰੀ ਗੱਲ ਹੈ, ਵੀ ਉਹ ਜਾਣੋ ਨਹੀਂ ਰੁਕੇ, ਉਹਨਾਂ ਨੂੰ ਦੇਣਾ ਤਕਰੀਬਨ 1.5 ਲੱਖ ਟੈਕਸੀ ਆਟੋ ਚਾਲਕ ਨੂੰ ਦੇਣਾ, ਤੇ ਉਹਦੀ ਅਗਾਂਹ ਪਾਲਿਸੀ ਇਹ ਬਣਾਉਣ ਕਹਿਣਾ ਵੀ ਨਹੀਂ ਜੀ ਇਹ ਝੰਡੇ ਲਾ ਕੇ। ਅਜੇ ਤਾਂ ਚੋਣ ਤਾਂ ਦੂਰ ਪਈ ਹੈ ਜਨਾਬ, ਚੋਣ ਨਹੀਂ ਹੈ, ਕੱਲ੍ਹ ਨੂੰ ਨਹੀਂ ਚੋਣ ਹੋਣ ਲੱਗੀ, ਤੇ ਜੇ 72 ਲੱਖ ਬੰਦਿਆਂ ਨੂੰ ਤੁਸੀਂ 2 ਮਹੀਨੇ ਰਾਸ਼ਨ ਪਹੁੰਚਾਉਣ ਦੀ ਗੱਲ ਕਰੀ ਹੈ, ਇਹ ਮੈਂ ਕਹਾਂਗਾ ਇਹ ਹਿੰਮਤ ਦੀ ਗੱਲ ਹੈ। ਜਦਕਿ ਤੁਹਾਡੇ ਕੋਲ ਸਰਕਾਰ ਵੀ ਨਹੀਂ ਹੈ, ਤੁਹਾਡੇ ਤੋਂ ਲੈਫਟੀਨੈਂਟ ਗਵਰਨਰ ਸਰਕਾਰ ਚਲਾ ਰਿਹਾ ਨਾ, ਤੁਹਾਡੇ ਤੋਂ ਸਰਕਾਰ ਖੋਲੀ, ਤੁਸੀਂ ਮੁੱਖ ਮੰਤਰੀ ਤਾਂ। ਡਾਟਾਗਰ ਥੋੜ੍ਹਾ ਐਡ ਕਰ ਲਵਾਂ ਸਰ, ਡਾਟਾਗਰ ਥੋੜ੍ਹਾ ਐਡ ਕਰ ਲਵਾਂ ਸਰ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ। ਹਾਂਜੀ ਸਰ, ਇੱਥੇ ਵਾਰ ਵਾਰ ਸਵਾਲ ਕੀਤਾ ਸਰ, ਮੈਂ ਵੀ ਉਸ ਸਵਾਲ ਦਾ ਵਿਰੋਧੀ ਹਾਂ ਸਰ, ਦਿੱਲੀ ਮਾਡਲ ਲਾਗੂ ਕਰੋ ਪੰਜਾਬ ਵਿੱਚ, ਮੈਂ ਆਮ ਆਦਮੀ ਪਾਰਟੀ ਦਾ ਇਸ ਮਾਮਲੇ 'ਚ ਵਿਰੋਧੀ ਹਾਂ ਸਰ, ਪਰ ਕੇਜਰੀਵਾਲ ਦਾ ਇਹ ਮਾਡਲ ਸਰ, ਜਿਹੜਾ ਕੇਜਰੀਵਾਲ ਨੇ ਇਹ ਮਾਡਲ ਦਿੱਤਾ ਸਰ, ਇਸ ਨੂੰ ਤਾਂ ਲਾਗੂ ਕਰ ਸਕਦੀਆਂ ਸਰਕਾਰਾਂ ਜਾਂ ਨਹੀਂ? ਦੇਖੋ ਮੈਂ ਇਹਨੂੰ ਮਾਡਲ ਮੂਡਲ ਕੋਈ ਨਹੀਂ ਮੰਨਦਾ, ਹਰ ਇੱਕ ਨੇ ਆਪਦੇ ਆਪਦੇ ਤਰੀਕੇ ਨਾਲ ਦੇਖਣਾ ਹੈ। ਦਿੱਲੀ ਦੀ ਆਪਦੀ ਇੱਕ ਤਰੀਕੇ ਤੌਰ ਤਰੀਕਾ ਹੈ, ਉਹ ਉੱਥੇ ਜਿਹੜਾ ਮੁੱਖ ਮੰਤਰੀ ਹੈ ਜਿਹਨੇ ਦਿੱਤਾ ਉਹਨੂੰ ਕੋਈ ਕਹਿਣ ਕੇਜਰੀਵਾਲ ਮਾਡਲ ਹੈ, ਆਪ ਦਾ ਮਾਡਲ ਉਹ ਜ਼ਰੂਰ ਕਹਿਣ, ਪਰ ਜੇ ਆਪਾਂ ਆਖੀਏ ਪੰਜਾਬ 'ਚ ਜਾਂ ਹਰਿਆਣੇ 'ਚ ਜਾਂ ਯੂਪੀ 'ਚ ਜਾਂ ਉੱਤਰਾਖੰਡ 'ਚ ਜਾਂ ਅਸੀਂ ਬਿਹਾਰ 'ਚ ਜਾਂ ਤਾਮਿਲਨਾਡੂ 'ਚ ਜਾ ਕੇ ਆਸਾਮ 'ਚ ਜਾ ਕੇ ਮੇਘਾਲਿਆ 'ਚ ਉਹ ਕਰਾਂਗੇ, ਨਹੀਂ, ਹਰ ਜਗ੍ਹਾ ਦਾ ਆਪਣਾ ਆਪਣਾ ਤੌਰ ਤਰੀਕਾ। ਜੀ ਜੋ ਬੇਸਿਕ ਪ੍ਰਿੰਸੀਪਲ ਇਹ ਸਮਝਣ ਵਾਲੀ ਲੋੜ ਹੈ ਵੀ ਆਹ ਵਰਗ ਨੇ ਜਿਹਨਾਂ ਨੂੰ ਰੋਟੀ ਚਾਹੀਦੀ ਹੈ, 2-3 ਮਹੀਨਿਆਂ ਦਾ ਉਹਨੂੰ ਰਾਸ਼ਨ ਦਿੱਤਾ ਜਾਵੇ, ਉਹ ਵਰਗ ਕਿਹੜੇ ਨੇ, ਉਹ ਹਰ ਸਟੇਟ ਦਾ ਆਪਣਾ ਤਰੀਕਾ ਹੈ। ਦੂਜਾ ਆਹ ਵਰਗ ਨੇ ਜਿਹਨਾਂ ਦੀਆਂ ਚਾਹੇ ਦੁਕਾਨਦਾਰ ਨੇ, ਚਾਹੇ ਉਹ ਰੇਹੜੀ ਰਿਕਸ਼ੇ ਵਾਲੇ ਨੇ, ਚਾਹੇ ਉਹ ਆਪਣਾ ਆਟੋ ਟੈਕਸੀ ਵਾਲੇ ਨੇ, ਚਾਹੇ ਉਹ ਕਿਤੇ ਹੋਰ ਨੇ, ਵੀ ਉਹਨਾਂ ਦਾ ਜਿਹਨਾਂ ਦਾ ਰੁਜ਼ਗਾਰ ਘਟਿਆ, ਜਿਹੜੇ ਥੱਲੇ ਵਾਲੇ ਰੁਜ਼ਗਾਰ ਵਾਲੇ ਨੇ, ਸਾਰਿਆਂ ਦਾ ਤਾਂ ਨਹੀਂ ਘਟਿਆ, ਤਾਂ ਸਭ ਦਾ ਹੀ ਹੈ, ਉਹਦਾ ਕਿਵੇਂ ਮਦਦ ਕਰਨੀ ਹੈ? ਤੀਜਾ ਮਜ਼ਦੂਰਾਂ ਦੀ, ਪ੍ਰਵਾਸੀ ਮਜ਼ਦੂਰਾਂ, ਹੁਣ ਆਪਾਂ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰਦੇ ਸੀ, ਉਹ ਕਿਉਂ ਜਾ ਰਹੇ ਨੇ? ਉਹਨਾਂ ਦਾ ਪਿਛਲੇ ਸਾਲ ਦਾ ਬਹੁਤ ਕੌੜਾ ਤਜਰਬਾ ਹੈ, ਜਦ ਉਹਨਾਂ ਨੇ ਪਿਛਲੇ ਸਾਲ ਇਹ ਦੇਖ ਲਿਆ ਕਿ ਸਾਨੂੰ 23 ਨੂੰ ਕਹਿ ਕੇ 25 ਤੋਂ ਲੋਕਡਾਊਨ, ਰੇਲਾਂ ਸਾਰੀਆਂ ਯਾਰਡ 'ਚ ਭੇਜਤੀਆਂ, ਮੁੜ ਕੇ ਸਾਨੂੰ ਪੈਦਲ ਜਾਣਾ ਪਿਆ, ਅਤੇ ਜਿਹੜੀਆਂ ਰੇਲਾਂ ਚੱਲੀਆਂ ਵੀ 12 ਘੰਟੇ ਵਾਲੀ 72 ਘੰਟੇ ਜਾ ਰਹੀ ਹੈ, ਗੱਡੀਆਂ ਦੇ ਵਿੱਚ ਬੰਦੇ ਮਰ ਰਹੇ ਨੇ, ਉਹ ਕਿਸੇ ਦੀ ਨਹੀਂ ਮੰਨਣਗੇ ਉਹਨਾਂ ਦਾ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਊਂਗਾ, ਇੱਕ ਅੱਧੇ ਮਿੰਟ ਜੀ। ਕਈ ਵਾਰੀ ਜਿਹੜੇ ਪੇਸ਼ੈਂਟ ਦਾ ਮੇਰਾ ਤਜਰਬਾ, ਜੋ ਚੰਨੀ ਸਾਹਿਬ ਦਾ ਬਹੁਤ ਤਜਰਬਾ, ਜਿਹੜੇ ਪੇਸ਼ੈਂਟ ਦਾ ਮਾੜਾ ਤਜਰਬਾ ਹੋਏ ਹਸਪਤਾਲਾਂ ਨਾਲ, ਉਹ ਹਸਪਤਾਲ ਦੀ ਗੱਲ ਨਹੀਂ ਸੁਣਨ ਨੂੰ ਤਿਆਰ ਹੁੰਦਾ, ਜਿੰਨਾ ਮਰਜ਼ੀ ਉਹ ਸਾਇੰਟਿਫਿਕ ਹੋਵੇ। ਸੋ ਇਸੇ ਤਰ੍ਹਾਂ ਅੱਜ ਸਾਡੇ ਸਿਆਸਤਦਾਨਾਂ ਦੀ ਗੱਲ ਸੁਣਨ ਨੂੰ ਲੋਕ ਤਿਆਰ ਨਹੀਂ ਹੈਗੇ, ਮਜਬੂਰੀ ਆ ਉਹਨਾਂ ਦੀ ਸੁਣਨਾ। ਠੀਕ ਹੈ ਰਠੌਰ ਸਾਹਿਬ, ਸਰ ਪੰਜਾਬ ਦੇ ਵਿੱਚ ਇਹ ਮਦਦ ਕੀਤੀ ਜਾ ਸਕਦੀ ਹੈ? ਦੇਖੋ KPG ਕੀਤੀ ਜਾ ਸਕਦੀ ਹੈ ਔਰ ਕੀਤੀ ਵੀ ਹੈ। ਮੈਂ ਕਹਾਂਗਾ ਕਿ ਗੱਲ ਕਰੀ ਸੀ ਸਿਆਸਤ ਦੀ ਗੱਲ, ਮਤਲਬ ਸਿਆਸਤ ਨਾ ਲਾਈਏ ਇਹਦੇ ਅੰਦਰ, ਲੇਕਿਨ ਜਦ ਇਹ ਕੇਜਰੀਵਾਲ ਮਾਡਲ ਬਣ ਜਾਂਦਾ ਤਾਂ ਸਿਆਸਤ ਨੈਚੁਰਲੀ ਆਪਣੇ ਆਪ ਆ ਜਾਂਦੀ ਹੈ। ਦੇਖੋ ਉਹ ਮਾਡਲ ਤਾਂ ਫਿਰ ਲੋਕਾਂ ਨੇ ਉਹ ਵੀ ਦੇਖਿਆ ਕਿ ਉੱਥੇ ਸ਼ਮਸ਼ਾਨਾਂ ਦੇ ਅੰਦਰ ਜਗ੍ਹਾ ਨਹੀਂ ਮਿਲੀ, ਲੋਕਾਂ ਨੂੰ ਦਵਾਈਆਂ ਨਹੀਂ ਮਿਲੀ, ਹੋਸਪਿਟਲਾਂ ਦੇ ਅੰਦਰ ਬੈੱਡ ਨਹੀਂ ਮਿਲੇ, ਆਕਸੀਜਨ ਨਹੀਂ ਮਿਲੀ, ਔਰ ਪੰਜਾਬ ਜਿਹੜੀਆਂ ਹਰ ਮਰੀਜ਼ ਨੂੰ ਦਿੱਤੀ ਗਈ ਹੈ, ਜਿਹੜਾ ਬੰਦਾ ਕੋਰੋਨਾ ਨਾਲ ਪੋਜ਼ਿਟਿਵ ਹੋਇਆ ਉਹਨੂੰ ਰਾਸ਼ਨ ਦੀ ਕਿੱਟਾਂ ਦਿੱਤੀਆਂ ਜਾ ਰਹੀਆਂ। ਪਿਛਲੀ ਵਾਰ ਜਦੋਂ ਲੋਕਡਾਊਨ ਲੱਗਿਆ ਤਾਂ ਮਜ਼ਦੂਰਾਂ ਨੂੰ, ਸਾਰਿਆਂ ਨੂੰ 2-2 ਹਜ਼ਾਰ, ਪ੍ਰਵਾਸੀ ਮਜ਼ਦੂਰਾਂ ਨੂੰ ਖਾਣਾ ਪੈਸਾ ਸਭ ਕੁਝ ਦਿੱਤਾ ਗਿਆ, ਸਰਕਾਰ ਅੱਜ ਵੀ ਕਰ ਰਹੀ ਹੈ। ਲੇਕਿਨ ਜਿਹੜੀ ਕੱਲ ਸੰਘੇੜਾ ਸਾਹਿਬ ਨੇ ਗੱਲ ਕੀਤੀ ਹੈ ਕਿ ਸਿਹਤ ਮੰਤਰੀ ਸੀ, ਸਿਹਤ ਮੰਤਰੀ ਨੇ ਕੱਲ ਬਿਆਨ ਦੇ ਤਿਆ, ਦੇਖੋ ਸਿਹਤ ਮੰਤਰੀ ਆਪਣੀ ਰਾਏ ਰੱਖ ਸਕਦਾ ਹੈ, ਮੰਤਰੀ ਮੰਡਲ ਦੇ ਸਿਹਤ ਮੰਤਰੀ ਨੂੰ ਲੱਗਿਆ ਕਿ ਅੱਜ ਸਾਨੂੰ ਲੋੜ ਹੈ, ਅਗਰ ਅਸੀਂ 15 ਦਿਨ ਲੋਕਡਾਊਨ ਲਾ ਕੇ ਅਸੀਂ ਰਹਿ ਸਕਦੇ ਹਾਂ ਤਾਂ ਹੀ ਅਸੀਂ ਕੰਮ ਕਰਾਂਗੇ, ਤਾਂ ਹੀ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ, ਤਾਂ ਹੀ ਅਸੀਂ ਫੈਕਟਰੀਆਂ ਚਲਾਵਾਂਗੇ। ਤਾਂ ਮੇਰੀ ਬੇਨਤੀ ਆਹੀ ਹੈ
ਅਸੀਂ ਇਸ ਗੱਲ ਨੂੰ ਦੂਜੇ ਪਾਸੇ ਨਾ ਮੋੜ ਕੇ ਫਿਰ ਜਦ ਮਾਡਲ ਤੇ ਗੱਲ ਆ ਜਾਂਦੀ ਹੈ ਨਾ ਫਿਰ ਸਿਆਸਤ ਬਣ ਜਾਂਦੀ ਹੈ। ਚਲੋ ਚਲੋ ਠੀਕ ਠੀਕ ਹੈ, ਮੈਂ ਕੇਜਰੀਵਾਲ ਮਾਡਲ ਤੋਂ ਬਾਹਰ ਨਿਕਲਣਾ ਚੰਨੀ ਸਾਹਿਬ। ਇਕਨੋਮੀ ਮਾਡਲ ਸਾਡੇ ਦੇਸ਼ ਦਾ ਇਹੋ ਜਿਹਾ ਹੈਗਾ ਕਿ ਅਸੀਂ ਇਹਨਾਂ ਵਰਗਾਂ ਦੀ ਮਦਦ ਕਰ ਸਕੀਏ। ਚੰਨੀ ਸਾਹਿਬ ਤੁਸੀਂ ਤਾਂ 5 ਟ੍ਰਿਲੀਅਨ ਦਾ ਮਾਡਲ ਲੈ ਕੇ ਫਿਰਦੇ ਹੋ। ਚੰਨੀ ਸਾਹਿਬ ਇਸ ਤਰ੍ਹਾਂ ਹੈਗਾ ਜਿਸ ਤਰ੍ਹਾਂ ਪਿਛਲੇ ਸਾਲ ਫ੍ਰੀ ਰਾਸ਼ਨ ਦਿੱਤਾ ਸੀਗਾ 80 ਕਰੋੜ ਦੀ ਪਾਪੂਲੇਸ਼ਨ ਨੂੰ, ਉਸੇ ਤਰ੍ਹਾਂ ਮਈ ਔਰ ਜੂਨ ਦੇ ਵਿੱਚ ਪਰ ਫੈਮਿਲੀ ਪਰ ਜੀ 5 ਕੇਜੀ ਈਚ ਜਿਹੜਾ ਫ੍ਰੀ ਰਾਸ਼ਨ ਹੈਗਾ ਭਾਰਤ ਸਰਕਾਰ ਮਈ ਔਰ ਜੂਨ 'ਚ ਦੇ ਰਹੀ ਹੈ। ਔਰ ਪੰਜਾਬ ਦੇ ਵਿੱਚ ਵੀ 1 ਕਰੋੜ 41 ਲੱਖ BPL ਫੈਮਿਲੀਜ਼ ਹੈਗੀਆਂ ਨੇ ਜਿਨ੍ਹਾਂ ਨੂੰ ਇਹ ਰਾਸ਼ਨ ਮਿਲੇਗਾ। ਔਰ ਦੂਸਰਾ ਜਿਹੜਾ ਹੈਗਾ ਕਿ ਭਾਰਤ ਸਰਕਾਰ ਨੇ ਮੇਰਾ ਖਿਆਲ ਨੈਸ਼ਨਲ ਲੈਵਲ ਦੀ ਔਰ ਇੰਟਰਨੈਸ਼ਨਲ ਲੈਵਲ ਦੀ ਕੋਈ ਇਹੋ ਜਿਹਾ ਸਟੈਪ ਨਹੀਂ ਛੱਡਿਆ ਜਿਹੜਾ ਇਸ ਕੰਮ ਵਾਸਤੇ ਯੂਜ਼ ਨਹੀਂ ਕੀਤਾ, ਚਾਹੇ ਉਹ ਆਰਮੀ ਹੈ, ਚਾਹੇ ਏਅਰਫੋਰਸ ਹੈ, ਚਾਹੇ ਨੇਵੀ ਹੈ, ਚਾਹੇ ਉਹ ਇੰਟਰਨੈਸ਼ਨਲ ਏਡ ਹੈ। ਹੁਣ 70 ਮਿਲੀਅਨ ਦੀ US ਤੋਂ ਏਡ ਹੈ ਜਿਹੜੀ ਚੰਨੀ ਸਾਹਿਬ ਤੁਸੀਂ ਠੀਕ ਕਹਿ ਰਹੇ ਹੋ ਸਰ, ਚੰਨੀ ਸਾਹਿਬ ਠੀਕ ਕਹਿ ਰਹੇ ਹੋ ਸਰ, ਇਸ ਮੁੱਦੇ 'ਤੇ ਵੀ ਸਿਆਸਤ ਹੋ ਰਹੀ ਹੈ ਜਿਹੜੀ ਫੋਰਨ ਤੋਂ ਏਡ ਆਈ ਹੈ ਪੰਜਾਬ ਨੂੰ ਕਿੰਨੀ ਮਿਲੀ ਹੈ। ਚੰਨੀ ਸਾਹਿਬ ਮੈਂ ਉਸ ਸਵਾਲ 'ਚ ਨਹੀਂ ਪੈ ਰਿਹਾ। ਚੰਨੀ ਸਾਹਿਬ ਤਾਂ ਮੈਂ ਤਾਂ ਇਹ ਸਵਾਲ ਕਰ ਰਿਹਾ ਸਰ, ਕਿਸੇ ਦਾ ਤੁਸੀਂ ਸਰ ਖਰਚਾ ਮਾਫ਼ ਕੀਤਾ ਸਰ ਇਸ ਵਰਗ ਦਾ? ਨਹੀਂ, ਇਹ ਦੇਖੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤਾਂ ਸਾਡਾ ਫੈਡਰਲ ਸਿਸਟਮ ਹੈਗਾ। ਫੈਡਰਲ ਸਿਸਟਮ ਦੇ ਵਿੱਚ ਸੈਂਟਰ ਸਰਕਾਰ ਵੀ ਟੈਕਸ ਕਲੈਕਟ ਕਰਦੀ ਹੈ ਔਰ ਜਿਹੜਾ ਟੈਕਸ ਕਲੈਕਟ ਕਰਦੀ ਹੈ ਉਹਦਾ ਜ਼ਿਆਦਾ ਸ਼ੇਅਰ 60% ਸਟੇਟਸ ਨੂੰ ਜਾਂਦਾ ਹੈ ਔਰ ਸਟੇਟਾਂ ਆਪਦੇ ਤੌਰ ਤੇ ਵੀ ਟੈਕਸ ਕਲੈਕਟ ਕਰਦੀਆਂ ਨੇ। ਸਰ ਚੰਨੀ ਸਾਹਿਬ ਜਿਹੜੀ ਜਦੋਂ ਇੰਡਸਟਰੀ ਡੁੱਬਦੀ ਹੈ ਸਰ, ਚੰਨੀ ਸਾਹਿਬ ਇੰਡਸਟਰੀ ਡੁੱਬਦੀ ਹੈ ਸਰ, ਇੰਡਸਟਰੀਅਸਟ ਨੂੰ ਤੁਸੀਂ ਸਰ ਉਹਨਾਂ ਦਾ ਲੋਨ ਵੇਵਰ ਕਰ ਦਿੰਦੇ ਹੋ ਸਰ, ਇਹ ਸਰ ਇੰਡਸਟਰੀ ਨੂੰ ਚਲਾਉਣ ਵਾਲੇ ਬੰਦੇ ਆ ਸਰ, ਮੈਂ ਤਾਂ ਉਹਨਾਂ ਦੀ ਗੱਲ ਕਰ ਰਿਹਾ ਚੰਨੀ ਸਾਹਿਬ। ਮੈਂ ਇਹ ਕਹਾਂਗਾ ਕਿ ਜਿਹੜਾ ਜਿਸ ਤਰ੍ਹਾਂ ਡਾਕਟਰ ਸਾਹਿਬ ਪੈਰੋਲ ਦਰਜੀ ਨੇ ਕਿਹਾ ਕਿ ਇਹ ਜਿਹੜੇ 100 ਕਰੋੜ ਜਿੰਦਾ ਰਹੇਗਾ ਤਾਂ ਹੀ ਅਸੀਂ ਜੀਵਾਂਗੇ, ਕਿਉਂਕਿ ਇਹੀ ਕੰਜ਼ਿਊਮਰ ਮਾਰਕੀਟ ਹੈ ਇੱਥੋਂ ਦੀ ਔਰ ਉਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਆ ਬਹੁਤ ਜ਼ਰੂਰੀ ਹੈ। ਮੈਂ ਇੱਕ ਸੁਝਾਅ ਜ਼ਰੂਰ ਦੇਣਾ ਚਾਹੁੰਦਾ ਕਿ ਜਿਹੜੀਆਂ ਸਾਡੀ ਇੰਡਸਟਰੀ ਹੈ ਜਾਂ ਜਿਹੜਾ ਵੀ ਇੰਪਲਾਇਰ ਹੈਗਾ ਇਸ ਵੇਲੇ ਉਹਨੂੰ ਲਾਲਚ ਦੇ ਵਿੱਚ ਨਾ ਪੈ ਕੇ ਜਿਹੜੀ CSR ਆਪਾਂ ਕਹਿੰਦੇ ਹਾਂ ਕਾਰਪੋਰੇਟ ਸੋਸ਼ਲ ਰਿਸਪੋਂਸੀਬਿਲਟੀ, ਉਹਦੇ ਵਿੱਚੋਂ ਕੁਛ ਪੈਸੇ ਲਗਾ ਕੇ ਆਪਣਾ ਜਿਹੜਾ ਉਹਨਾਂ ਦਾ ਵਰਕਰ ਹੈ ਉਹਨੂੰ ਆਪਦੇ ਕੋਲ ਰੱਖਣ, ਉਹਦਾ ਦਾਣਾ ਪਾਣੀ ਦਾ ਪ੍ਰਬੰਧ ਕਰਨ, ਰਹਿਣ ਦਾ ਪ੍ਰਬੰਧ ਕਰਨ, ਤਾਂ ਕਿ ਜਦੋਂ ਇਹ ਕੋਈ ਇਹ ਤਾਂ ਹੈ ਨੀ ਵੀ ਅੰਤ ਕਾਲ ਤੱਕ ਚੱਲਣਾ ਹੈਗਾ, ਲੋਕਡਾਊਨ ਕਰਕੇ ਰਿਕਵਰੀ ਠੀਕ ਹੋ ਗਈ ਹੈ ਫਿਰ ਖੁੱਲ ਜਾਣਾ ਹੈਗਾ। ਠੀਕ ਹੈ ਚੰਨੀ ਸਰ, ਮੈਂ ਥੋੜ੍ਹਾ ਬ੍ਰੇਕ ਲਵਾਂ ਸਰ, ਮੈਂ ਕੇਰੀਅਰ ਮਾਡਲ 'ਚੋਂ ਵੀ ਬਾਹਰ ਨਿਕਲਦਾ, ਇਕਨੋਮੀ ਮਾਡਲ ਦੀ ਵੀ ਗੱਲ ਹੋ ਰਹੀ ਹੈ, ਕਾਰਪੋਰੇਟ ਮਾਡਲ ਦੀ ਵੀ ਗੱਲ ਹੋਣੀ ਚਾਹੀਦੀ ਹੈ। ਇਹ ਕਾਰਪੋਰੇਟ ਮਾਡਲ ਦੇ ਕਰਕੇ ਇਹ ਜਿਹੜਾ ਲੋੜਵੰਦ ਹੈ ਆਮ ਆਦਮੀ ਜਿਹੜਾ ਦੇਸ਼ ਦਾ ਉਹ ਨਿਆਂ ਲਈ ਭਟਕਦਾ ਨਹੀਂ ਫਿਰਦਾ। ਵਾਪਸ ਆ ਰਿਹਾ ਕਰੋਨਾ ਕਾਲ 'ਚ ਪਾਬੰਦੀਆਂ ਤੋਂ ਚੰਬੇ ਲੋਕਾਂ ਲਈ ਪੋਲੀਟਿਕਸ ਕੋਲ ਕਿਹੜੀ ਪਲਾਨਿੰਗ ਹੈ? ਡਾਕਟਰ ਗਰਗ ਸਰ, ਮੈਂ ਕੇਂਦਰ ਸਰਕਾਰ ਦੀ ਹੁਣ ਗੱਲ ਜ਼ਰੂਰ ਕਰਨਾ ਚਾਹੂੰਗਾ। ਕੇਂਦਰ ਸਰਕਾਰ ਨੇ ਇਸ ਤੋਂ ਪਹਿਲਾਂ ਇੱਕ ਪੈਕੇਜ ਦਿੱਤਾ ਸੀ ਸਰ, ਬਹੁਤ ਵੱਡਾ, ਮੈਨੂੰ ਸਰ ਹੋਣੀਆਂ ਸਿਫਰਾਂ ਵੀ ਨਹੀਂ ਆਉਂਦੀਆਂ ਕਿ ਜਿਹੜਾ ਐਡਾ ਵੱਡਾ ਪੈਕੇਜ ਦਿੱਤਾ ਸੀਗਾ। ਗਰਗ ਸਾਹਿਬ, ਹੁਣ ਇਹੋ ਜਿਹੀ ਗੱਲ ਕਿਉਂ ਨਹੀਂ ਹੋ ਪਾ ਰਹੀ? ਦੇਖੋ ਗੱਲ ਇਹ ਹੈ, ਜਦੋਂ ਵੱਡਾ ਪੈਕੇਜ ਵੀ ਕੱਢਿਆ ਅਸੀਂ 20 ਲੱਖ ਕਰੋੜ ਤੇ ਉਹਦੇ ਵਿੱਚੋਂ ਵੀ ਲੋਕਾਂ ਕੋਲ ਕਿੰਨਾ ਗਿਆ ਸੀ ਤੇ ਦੂਜੇ ਵੱਡਿਆਂ ਕੋਲ ਕਿੰਨਾ ਗਿਆ ਸੀ ਉਹਦਾ ਇੱਕ ਕੁਐਸਚਨ ਹੈ ਸਾਡੇ ਸਭ ਦੇ ਸਾਹਮਣੇ ਹੈ। ਉਹਦੀ ਕੋਈ ਉਸ ਤਰੀਕੇ ਦੀ ਟ੍ਰਾਂਸਪੇਰੈਂਸੀ ਅਜੇ ਤਾਂ ਅੰਕੜੇ ਵੀ ਉਸ ਤਰੀਕੇ ਨੇ ਦਿੱਤੇ ਜਾ ਰਹੇ ਜੇ ਚੀਵਨ RTI 'ਚ ਕਈ ਗੱਲਾਂ 'ਚ ਨਾਮ ਨਾ ਕਰਿਆ ਜਾਂਦਾ ਹੈ, ਤੇ ਉਹ ਸਾਨੂੰ ਇਹ ਦੇਖਣ ਦੀ ਲੋੜ ਹੈ ਕਿ ਜਿਹੜਾ ਵੀ ਅਸੀਂ ਕੁਛ ਕਰਦੇ ਹਾਂ ਉਹਦੇ ਵਿੱਚ ਅਸੀਂ ਪੈਕੇਜਾਂ ਦੀ ਗਿਣਤੀ 'ਚ ਸਾਰਾ ਕੁਛ ਹੋ ਜਾਂਦਾ ਜੇ ਸਾਡਾ ਏਕਾ ਹੋਵੇ। ਅੱਜ ਇਹ ਕਿਹੜੀ ਕਿਸ ਗੱਲ 'ਤੇ ਲੋੜ ਹੈ? ਅੱਜ ਸਿਆਸਤਦਾਨ ਦਾ ਜਿਹੜਾ ਹੈ ਅਕਸ, ਬਿਊਰੋਕਰੇਟ ਦਾ ਅਕਸ, ਈਵਨ ਪ੍ਰੋਫੈਸ਼ਨ ਵਾਲਿਆਂ ਦਾ ਅਕਸ, ਦੁਨੀਆ ਜਿਹੜੇ ਗਰੀਬ ਆਦਮੀ ਆ ਉਹਦੇ 'ਚ ਗਿਰਿਆ ਹੋਇਆ, ਉਹ ਕਹਿੰਦੇ ਸਾਡੇ ਵਾਸਤੇ ਕੁਛ ਨਹੀਂ ਕਰਦੇ, ਇਹ ਆਪਣਾ ਭੇਤ ਪਾਲਦੇ ਨੇ। ਹੁਣ ਉਹਨੂੰ ਹੱਲ ਕਰਨ ਦਾ ਤਰੀਕਾ ਕੀ? ਉਹਦੇ 'ਚ ਲੀਡਰ ਜਿਹੜਾ ਹੁੰਦਾ ਉਹਦਾ ਹੀ ਜਾਣਾ, ਉਹ ਸਿਆਸਤਦਾਨ ਹੈ। ਹੁਣ ਸਿਆਸਤਦਾਨ ਸਿਆਸਤ ਤਾਂ ਕਰਨਗੇ ਪਰ ਸਿਆਸਤ ਕੀ ਕਰਨ? ਉਹ ਇਹ ਦੱਸਣ ਦੀ ਬਜਾਏ ਵੀ ਫਲਾਣੇ ਨੇ ਗਲਤ ਕਰਿਆ ਜੀ, ਫਲਾਣੇ ਨੇ ਆਹ ਕਿਉਂ ਨਹੀਂ ਕਰਿਆ ਜੀ, ਉਹ ਸਿਰਫ ਇਸ ਗੱਲ 'ਤੇ ਕੰਪੀਟੀਸ਼ਨ ਕਰ ਲੈਣ ਜਿਹੜੀ ਜਿਹੜੀ ਸਟੇਟ 'ਚ ਰਾਜ ਕਰਦੇ ਨੇ, ਜਿਹੜੇ ਕੇਂਦਰ 'ਚ ਕਰਦੇ ਨੇ ਕਿ ਜੀ ਅਸੀਂ ਆਹ ਕਰ ਰਹੇ ਹਾਂ। ਆਪਦਾ ਪੋਜ਼ਿਟਿਵ ਦੱਸਣ ਕਿ ਅਸੀਂ ਆਹ ਕਰ ਰਹੇ ਹਾਂ ਤੁਹਾਡੇ ਵਾਸਤੇ, ਲੈਟ ਦੀ ਪੀਪਲ ਡਿਸਾਈਡ ਕਿ ਕੌਣ ਚੰਗਾ ਕਰ ਰਿਹਾ ਕੌਣ ਮਾੜਾ ਕਰ ਰਿਹਾ। ਤੁਸੀਂ ਆਪਣਾ ਕਹਿ ਕੇ ਵੀ ਅਸੀਂ ਇਹ ਕਰ ਰਹੇ ਹਾਂ ਬਹੁਤ ਚੰਗਾ, ਇਹ ਕਹਿਣ ਦੀ ਲੋੜ ਹੀ ਨਹੀਂ। ਹਰ ਇੱਕ ਸਿਆਸਤਦਾਨ ਸਾਰੇ ਇਕੱਠੇ ਹੋ ਜਾਣੇ ਇਸ ਗੱਲ ਦੇ ਉੱਤੇ ਵੀ ਠੀਕ ਹੈ, ਆਪਾਂ ਇੱਕ ਦੂਜੇ ਨੂੰ ਕੁਛ ਨਹੀਂ ਕਹਿਣਾ, ਆਪਾਂ ਜੋ ਕਰ ਰਹੇ ਹਾਂ ਝੂਠ ਨਹੀਂ ਬੋਲਣਾ, ਜੋ ਕਰ ਰਹੇ ਹਾਂ ਉਹ ਦੱਸਣਾ, ਉਹਨੂੰ ਐਫੀਸ਼ੀਐਂਟਲੀ ਡਿਲੀਵਰ ਕਰਨਾ। ਚੰਨੀ ਸਾਹਿਬ ਰਹੇ ਨੇ ਪ੍ਰਸ਼ਾਸਨਿਕ ਅਧਿਕਾਰੀ, ਮੇਰਾ ਅੱਜ ਵੀ ਤਜਰਬਾ ਹੈ ਵੀ ਇੱਕ ਵਾਰੀ ਤੁਸੀਂ ਪ੍ਰਸ਼ਾਸਨ ਨੂੰ ਕਹਿ ਦਿਓ ਵੀ ਆਪਾਂ ਐਂ ਡਿਲੀਵਰ ਕਰਨਾ ਤਾਂ 90% ਡਿਲੀਵਰ ਹੋ ਜਾਂਦਾ। ਜੇ ਯੱਕ ਜੇ ਇਹ ਤਾਂ ਹੈ ਨਹੀਂ ਵੀ ਹਰੇਕ ਚੀਜ਼ ਬਿਜ਼ਨਸ ਹੈ, ਗੜਬੜ ਵੀ ਹੋਊ, ਚੋਰੀਆਂ ਵੀ ਹੋਣਗੀਆਂ, ਚਾਹੇ ਮੋਦੀ ਸਾਹਿਬ ਕਰ ਲੈਣ ਤਾਂ ਵੀ ਚੋਰੀਆਂ ਹੋਣਗੀਆਂ, ਕੇਜਰੀਵਾਲ ਸਾਹਿਬ ਕਰ ਲੈਣ ਤਾਂ ਵੀ ਹੋਣਗੀਆਂ, ਤੇ ਜੇ ਅਮਰਿੰਦਰ ਸਿੰਘ ਜੀ ਕਰ ਲੈਣ ਤਾਂ ਵੀ ਹੋਣਗੀਆਂ, ਪਰ ਸਵਾਲ ਇਹ 90% ਇਫੈਕਟਿਵਲੀ ਲਾਗੂ ਹੋ ਜਾਂਦਾ ਪੰਜਾਬ ਭਾਰਤ ਦੇ ਵਿੱਚ, ਇੰਨਾ ਕੁ ਸਾਡੇ ਕੋਲ ਇੱਕ ਫਰੇਮਵਰਕ ਅਜੇ ਵੀ ਬਚਿਆ ਹੋਇਆ।
ਡਾਕਟਰ ਗਰਗ ਤੁਸੀਂ ਇੱਕ ਗੱਲ ਕਹੀ ਹੈ ਡਾਕਟਰ ਗਰਗ ਜੇ ਸਿਆਸਤਦਾਨ ਪੋਜ਼ਿਟਿਵ ਦੱਸਣਾ ਸ਼ੁਰੂ ਕਰ ਦੇਣ ਮੈਂ ਇਹ ਕਿਉਂ ਕਹਿਣਾ ਸੀ ਚੋਣਾਂ ਚ ਕਹਿੰਦੇ ਸੀ ਵੀ ਜਿਹਨੇ ਚੋਣ ਲੜਨੀ ਹੈ ਉਹ ਕਹੋਗੇ ਸੀ ਆਹ ਕਰਾਂਗੇ ਇਹ ਨਹੀਂ ਕਹਿੰਦਾ ਵੀ ਫਲਾਣੇ
ਮਜ਼ਦੂਰ ਪਲਾਇਨ ਕਰਦੇ ਹੋਏ ਪੈਦਲ ਚੱਲਦੇ ਹੋਏ ਸਰ ਦਮ ਤੋੜ ਕੇ ਉਹਨਾਂ ਦਾ ਅੰਕੜਾ ਕਿੱਥੇ ਪਿਆ ਸਰ? ਡਾਟ ਕਰ ਜੇ ਹੈਗਾ ਤਾਂ ਮੈਨੂੰ ਵੀ ਦੇ ਦੇ ਪਲੀਜ਼। ਮੈਂ ਕਹਿੰਦਾ ਜੀ ਦੇਖੋ ਦੋ ਅੰਕੜੇ ਜਿਹੜੇ ਦੇਸ਼ ਦੀ ਪੂਰੀ ਦੇਸ਼ ਦੇ ਅਰਥਚਾਰੇ ਨੂੰ ਜਿਵੇਂ ਚੰਨੀ ਸਾਹਿਬ ਨੇ ਕਿਹਾ ਚਲਾਉਣ ਵਾਲੇ ਪਹੀਏ ਨੇ ਵੱਡੇ, ਨਾ ਤਾਂ ਪਾਰਲੀਮੈਂਟ 'ਚ ਬਿਆਨ ਹੈ ਇਹ ਵੀ ਨਾ ਤਾਂ ਸਾਨੂੰ ਪਤਾ ਜੀ ਕਿੰਨੇ ਮਜ਼ਦੂਰ ਮਰ ਗਏ, ਨਾ ਸਾਨੂੰ ਇਹ ਪਤਾ ਕਿੰਨੇ ਕਿਸਾਨ ਮਰ ਗਏ ਧਰਨਿਆਂ 'ਚ ਬੈਠੇ। ਇੱਥੋਂ ਤੱਕ ਕਿ ਸਾਡੀ ਜਿਹੜੀ ਅਸੀਂ ਇੱਥੇ ਮਨੁੱਖਤਾ ਦੀਆਂ ਗੱਲਾਂ ਕਈ ਵਾਰ ਕਰਦੇ ਹਾਂ, ਸਾਡਾ ਜਿਹੜਾ ਸਭ ਤੋਂ ਵੱਡਾ ਅਦਲੀ ਹੈ ਉਹਨੇ ਇਹ ਕਹਿਤਾ ਵੀ ਇਹ ਤਾਂ ਮਜ਼ਦੂਰ ਰੇਲਵੇ ਲਾਈਨ ਦੇ ਉੱਤੇ ਤੁਰ ਰਹੇ ਸੀ, ਉੱਥੇ ਸੌਂ ਗਏ ਸੀ, ਇਹਨਾਂ ਨੇ ਤਾਂ ਮਰਨਾ ਹੀ ਸੀ। ਇਹ ਸਵਾਲ ਹੀ ਨਹੀਂ ਕਰਿਆ ਐਡੇ ਵੱਡੇ ਅਦਲੀ ਨੇ, ਐਡੇ ਵੱਡੇ ਕਾਨੂੰਨਵਿਦ ਨੇ ਵੀ ਉਹਨਾਂ ਨੂੰ ਰੇਲਵੇ ਲਾਈਨ 'ਤੇ ਤੁਰਨਾ ਕਿਉਂ ਪਿਆ, ਉੱਥੇ ਲੇਟਣਾ ਕਿਉਂ ਪਿਆ, ਇਹ ਸਵਾਲ ਨਹੀਂ ਕਰਿਆ। ਸੋ ਜਦ ਸਾਡੇ ਵੱਡੇ ਵੱਡੇ ਬੁੱਧੀਜੀਵੀ ਵੱਡੇ ਵੱਡੇ ਅਹੁਦਿਆਂ 'ਤੇ ਬੈਠ ਕੇ ਅਸੀਂ ਇਹ ਕਰੀਏ, ਅੱਜ ਦੇਸ਼ ਨੂੰ ਇਹਨਾਂ ਗੱਲਾਂ ਦੀ ਲੋੜ ਨਹੀਂ ਆ। ਇਹੋ ਜਿਹੀਆਂ ਚੋਰੀਆਂ ਚਕਾਲੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਅੱਜ ਦੇਸ਼ ਨੂੰ ਇਕੱਠੇ ਹੋ ਕੇ ਮਤਭੇਦ ਹੋਣ ਦੇ ਬਾਵਜੂਦ, ਮੈਂ ਨਹੀਂ ਕਹਿੰਦਾ ਮਤਭੇਦ ਨਹੀਂ ਹੋਣੇ ਚਾਹੀਦੇ, ਬਾਬਰ ਅਕਾਲੀਆਂ ਦਾ ਅਤੇ ਗਦਰੀ ਬਾਬਿਆਂ ਦਾ, ਭਗਤ ਸਿੰਘ ਹੋਰਾਂ ਦਾ, ਮਹਾਤਮਾ ਗਾਂਧੀ ਵਾਲੀ ਲਹਿਰ ਦਾ ਬਹੁਤ ਸਾਰੇ ਮਤਭੇਦ ਸੀਗੇ, ਪਰ ਫਿਰ ਵੀ ਉਹ ਬਹੁਤ ਸਾਰੀਆਂ ਗੱਲਾਂ 'ਤੇ ਇਕੱਠੇ ਹੋ ਜਾਂਦੇ ਸੀ। ਅੱਜ ਸਾਰੀਆਂ ਸਿਆਸਤਾਂ ਨੂੰ, ਅੱਜ ਦੇਸ਼ ਨੂੰ ਪੋਜ਼ਿਟਿਵ ਪਾਸੇ ਲਿਜਾਣ ਦੀ ਲੋੜ ਆ। ਆਪਾਂ ਬੜੇ ਸੰਕਟ 'ਚ ਆ, ਕੱਲਾ ਕਰੋਨਾ ਨਾ ਸਮਝੋ, ਕਰੋਨਾ ਖਤਮ ਹੋ ਜਾਏਗਾ, ਕਰੋਨਾ ਤਾਂ ਹੁਣੀ ਫਲੈਟ ਹੋਣਾ ਸ਼ੁਰੂ ਹੋ ਗਿਆ, ਮੈਨੂੰ ਲੱਗਦਾ 15-20 ਮਈ ਤੱਕ ਇਹਦਾ ਥੱਲੇ ਆ ਜਾਏਗਾ ਰੇਟ ਹੈ ਜਿਹੜਾ। ਬੜਾ ਇੰਪੋਰਟੈਂਟ ਸਵਾਲ ਹੈ। ਵੱਡੀ ਗੱਲ ਇਹ ਹੈ ਕਿ ਦੇਸ਼ ਨੂੰ ਸਾਰੀਆਂ ਪਾਰਟੀਆਂ ਅੱਜ ਸੰਕਟ 'ਚੋਂ ਕੱਢਣ, ਅੱਜ ਸੰਕਟ 'ਚ ਫਸੇ ਹੋਏ ਹਾਂ। ਠੀਕ ਹੈ ਚੰਨੀ ਸਾਹਿਬ, ਜਦੋਂ ਸਰ ਕੋਈ ਡੈਥ ਹੁੰਦੀ ਹੈ ਪ੍ਰਸ਼ਾਸਨ ਕੋਲ ਤਾਂ ਸਰ ਉਹਦਾ ਰਿਕਾਰਡ ਹੁੰਦਾ ਜਾਂ ਨਹੀਂ ਹੁੰਦਾ ਗਾ? ਚੰਨੀ ਸਾਹਿਬ ਕਿਸੇ ਵੀ ਸੂਬੇ ਵਿੱਚ ਹੋਵੇ ਸਰ, ਕਿਸੇ ਵੀ ਜ਼ਿਲ੍ਹੇ ਵਿੱਚ ਹੋਵੇ, ਕਿਸੇ ਵੀ ਪਿੰਡ ਵਿੱਚ ਹੋਵੇ ਸਰ, ਪ੍ਰਸ਼ਾਸਨ ਕੋਲ ਤਾਂ ਡਾਟਾ ਪਹੁੰਚਦਾ ਨਾ ਚੰਨੀ ਸਾਹਿਬ? ਕਿ ਨਹੀਂ ਪਹੁੰਚਦਾ? ਅੱਗੇ ਤੱਕ ਜਿਹੜਾ ਚਾਹੇ ਸਟੇਟ ਲੈਵਲ ਤੇ ਆਵੇ ਚਾਹੇ ਉਹ ਸੈਂਟਰ ਲੈਵਲ ਤੇ ਜਾਵੇ ਉੱਥੇ ਜਾਣਾ ਚਾਹੀਦਾ। ਜਿਹੜੀ ਸੈਂਟਰ ਦੀ ਕੋਈ ਡਾਇਰੈਕਟ ਮਸ਼ੀਨਰੀ ਨਹੀਂ ਹੈਗੀ, ਸਟੇਟ ਦੀ ਵੀ ਕੋਈ ਡਾਇਰੈਕਟਰੀ ਨਹੀਂ ਹੁੰਦੀ, ਇਹ ਡਿਸਟ੍ਰਿਕਟ ਅਥਾਰਟੀਜ਼ ਦਾ ਕੰਮ ਹੁੰਦਾ। ਸਰ ਤੁਸੀਂ ਆਰਡਰ ਕਰੋ ਨਾ ਸਰ, ਪੁੱਛੋ ਸਰ, ਅੱਜ ਵੀ ਦੱਸ ਦਿਓ ਸਰ ਕਿੰਨੀਆਂ ਮੌਤਾਂ ਹੋਈਆਂ ਸੀ ਸਰ, ਉਹ ਪਰਿਵਾਰ ਅੱਜ ਵੀ ਪੁੱਛਦੇ ਪਏ ਸਰ। ਉਹ ਬਹੁਤ ਮਾੜਾ ਹੋਇਆ, ਪਰ ਆਪਾਂ ਵੀ ਹੈਵ ਦੀ ਨੇਸ਼ਨ ਹੈਜ਼ ਲਰਨਡ ਏ ਲੋਟ, ਔਰ ਉਹਦੇ ਵਿੱਚੋਂ ਅਸੀਂ ਬੜਾ ਮਤਲਬ ਨੁਕਸਾਨ ਹੋਣ ਦੇ ਬਾਵਜੂਦ ਹੁਣ ਅਸੀਂ ਅੱਛੇ ਸਾਡੇ ਪ੍ਰੋਟੋਕੋਲ ਬਣ ਗਏ ਨੇ, 80-85% ਜਿਹੜੇ ਮਰੀਜ਼ ਹੈਗੇ ਨੇ ਘਰੇ ਠੀਕ ਹੋ ਰਹੇ ਨੇ, ਜਿਹੜੀਆਂ ਆਕਸੀਜਨ ਦੀ ਸ਼ੋਰਟੇਜ ਜ਼ਰੂਰ ਹੈ, ਦਵਾਈਆਂ ਦੀ ਸ਼ੋਰਟੇਜ ਜ਼ਰੂਰ ਹੈ, ਪਰ ਇਹ ਇੰਨਾ ਸਾਡੇ ਉੱਤੇ ਲੋਡ ਪੈ ਗਿਆ ਜਿਹਦੀ ਕਦੇ ਕਿਸੇ ਨੂੰ ਉਮੀਦ ਨਹੀਂ ਸੀ। ਜਨਮ ਦੇ ਵਿੱਚ ਅਸੀਂ ਫਤਿਹ ਬੁਲਾ ਦੀ ਸੀ, ਅਸੀਂ ਤਾਂ ਜੇ ਚਲੋ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਪੰਜਾਬ ਨੇ ਤਾਂ ਸੈਂਟਰੀ ਸਾਰੇ ਬੰਦ ਕਰਤੇ ਸੀ, ਡਾਕਟਰਾਂ ਦੀ ਭਰਤੀ ਅਜੇ ਵੀ ਇਹਨਾਂ ਨੇ ਇਸ਼ਤਿਹਾਰ ਕੱਢਿਆ ਹੋਇਆ। ਬਿਲਕੁਲ ਠੀਕ ਕਹਿ ਰਹੇ ਹੋ ਜਨੀ ਸਾਹਿਬ, ਪੰਜਾਬ ਨੇ ਵੀ ਇੱਦਾਂ ਕਰ ਲਿਆ ਹੋਊਗਾ, ਸੈਂਟਰ ਨੇ ਵੀ ਸਰ ਅਨਾਊਂਸ ਕਰਤਾ ਸੀ ਕਰੋਨਾ ਢਾਲਿਆ ਸੀ ਸਰ, ਤੁਸੀਂ ਤਾਂ 21 ਦਿਨ ਚ ਕਹਿਤਾ ਸੀ 21 ਦਿਨ ਚ ਅਸੀਂ ਕਰੋਨਾ ਮੁਕਾ ਦਾਂਗੇ ਸਰ, ਇਹ ਸਰ ਸਾਰਿਆਂ ਨੇ ਇੱਦਾਂ ਕੀਤਾ ਸਰ, ਸਾਰਿਆਂ ਨੇ ਇੱਦਾਂ ਕੀਤਾ। ਹੁਣ ਸਰ ਏਮਸ ਦੇ ਡਾਇਰੈਕਟਰ ਸਰ, ਹੁਣ ਏਮਸ ਦੇ ਡਾਇਰੈਕਟਰ ਇਹ ਗੱਲ ਕਹਿ ਰਹੇ ਆ ਕਿ ਤੀਜੀ ਵੇਵ ਹਲਕੀ ਹੋਊਗੀ ਸਰ, ਦੂਜੀ ਵੇਵ ਦਾ ਪਤਾ ਹੀ ਨਹੀਂ ਲੱਗਿਆ ਸਰ, ਇਹ ਵੀ ਸਵਾਲ ਹੈ ਨਾ ਸਰ। ਸੰਗੜਾ ਸਾਹਿਬ ਆਮ ਆਦਮੀ ਦਾ ਸਵਾਲ ਪੁੱਛਣ ਦੇ ਲਈ ਕਿਹੋ ਜਿਹੀ ਸਿਆਸਤ ਜ਼ਰੂਰਤ ਹੈਗੀ ਆ? ਡਾਕਟਰ ਗਰ ਕਹਿ ਰਹੇ ਆ ਸਿਆਸਤ ਕਰੋ, ਕੋਈ ਦਿੱਕਤ ਨਹੀਂ, ਪਰ ਆਮ ਆਦਮੀ ਦੀ ਸਿਆਸਤ ਕਰੋ। ਸੰਗੜਾ ਸਾਹਿਬ ਦੇਖੋ, ਬੇਸਿਕਲੀ ਜਿਹੜੀ ਡਾਕਟਰ ਸਾਹਿਬ ਨੇ ਗੱਲ ਕਹੀ ਆ, ਉਹ ਕਰੋਨਾ ਇਹਨਾਂ ਨੇ ਕਿਹਾ 20-25 ਦਿਨ 'ਚ ਚਲੇਗਾ, ਅਸੀਂ ਚਲੇ ਜਾਏਗਾ, ਅਸੀਂ ਵੀ ਇਹੀ ਹੋਪ ਕਰਦੇ ਹਾਂ ਕਿ ਬਹੁਤ ਮਾਰਾਮਾਰੀ ਹੋ ਗਈ ਆ, ਬਹੁਤ ਅਨਫਾਰਚੁਨੇਟ ਹੈ। ਜਿਹੜੇ ਕਾਂਗਰਸ ਦੇ ਬੁਲਾਰਿਆਂ ਨੇ ਵੀ ਕਿਹਾ ਕਿ ਆਹ ਦਿੱਲੀ 'ਚ ਇਸ ਤਰ੍ਹਾਂ ਹੋ ਰਿਹਾ, ਮੈਂ ਤਾਂ ਉਸ ਗੱਲ ਤੋਂ ਮੁੱਕਰਿਆ ਨਹੀਂ ਹੈ ਵੀ ਦਿੱਲੀ 'ਚ ਇਸ ਤਰ੍ਹਾਂ ਨਹੀਂ ਹੋ ਰਿਹਾ। ਦੇਖੋ, ਮੁੱਖ ਜਿਹੜੀ ਜ਼ਿੰਮੇਵਾਰੀ ਸੀਗੀ ਉਹ ਕੇਂਦਰ ਸਰਕਾਰ ਦੀ ਸੀ, ਆਕਸੀਜਨ ਉਹਨਾਂ ਨੇ ਸਪਲਾਈ ਕਰਨੀ ਆ। ਮੈਂ ਕਦੀ ਜ਼ਿੰਦਗੀ 'ਚ ਨਹੀਂ ਸੀ ਸੋਚਿਆ ਵੀ ਇਹ ਵੀ ਸਾਨੂੰ ਦੇਖਣਾ ਪਊਗਾ ਕਿ ਇੰਡੀਆ ਵਰਗੇ ਕੰਟਰੀ ਵਿੱਚ ਪਰ ਸਰ ਹਾਈ ਕੋਰਟ ਜਿਹੜੀਆਂ ਟਿੱਪਣੀਆਂ ਤੁਹਾਡੀ ਸਰਕਾਰ ਤੇ ਵੀ ਕਰ ਚੁੱਕੀ ਸਰ, ਉਹਨੂੰ ਵੀ ਯਾਦ ਰੱਖਿਆ ਕਰੋ। ਸੰਗੜਾ ਸਾਹਿਬ
ਨਹੀਂ ਮੈਂ ਅਸੀਂ ਕਿਸੇ ਉਸ ਗੱਲ ਚ ਅਸੀਂ ਪੈਂਦੇ ਨੀ ਕੇਪੀ ਸਿੰਘ ਜੋ ਜੇ ਜਿੰਨੇ ਜੋਗੇ ਅਸੀਂ ਹੈਗੇ ਅਸੀਂ ਪੂਰਾ ਕੋਸ਼ਿਸ਼ ਕਰ ਰਹੇ ਹਾਂ ਸਾਡੇ ਕੋਲ ਆਕਸੀਜਨ ਦਾ ਪਲਾਂਟ ਕੋਈ ਨੀ ਹੈਗਾ ਨਾ ਹੀ ਆਕਸੀਜਨ ਸਾਡੀ ਜ਼ਿੰਮੇਵਾਰੀ ਹੈ ਆਕਸੀਜਨ ਕੇਂਦਰ ਸਰਕਾਰ ਨੇ ਮੁਹੱਈਆ ਕਰਨੀ ਸੀਗੀ ਇਹਨਾਂ ਦੇ ਪਾਈਪ ਲਾਈਨ ਚ ਪ੍ਰੋਜੈਕਟ ਆ ਉਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਇਲੈਕਸ਼ਨਾਂ ਚ ਲੱਗ ਗਏ ਇਹ ਹੋਰ ਪਾਸੇ ਲੱਗੇ ਰਹੇ ਆ ਬਾਕੀ ਜਿਹੜਾ ਤੁਸੀਂ ਮੁੱਢਲਾ ਸਵਾਲ ਕੀਤਾ ਹੈ ਨਾ ਉਹਦੇ ਚ ਮੈਂ ਇਹ ਕਹੂੰਗਾ ਜਿਹੜਾ ਡਾਕਟਰ ਗਰਗ ਨੇ ਕਿਹਾ ਆ ਕਿ ਆਰਥਿਕ ਦੀ ਗੱਲ ਜਿਹੜਾ ਇਕਨੋਮਿਕ ਕਰੋਨਾ ਹੈ ਨਾ ਉਹਦਾ ਇਸ ਕੰਟਰੀ ਲਈ ਨੂੰ ਹੱਲ ਚਾਹੀਦਾ ਆ ਜਿਸ ਤਰ੍ਹਾਂ ਹੁਣ ਚੰਨੀ ਸਾਹਿਬ ਨੇ ਕਿਹਾ ਆ ਕਿ ਅਸੀਂ ਅੱਗੇ ਨੂੰ ਕਾਫੀ ਠੀਕ ਆ ਬਿਲਕੁਲ ਨੀ ਚੰਨੀ ਸਾਹਿਬ ਅੱਗੇ ਨਾਲੋਂ ਮਿਜ਼ਰੇਬਲ ਕੰਡੀਸ਼ਨ ਆ ਅੱਗੇ ਜਿਹੜੇ ਮਜ਼ਦੂਰ ਮਰੇ ਆ ਹੁਣ ਅਸੀਂ ਕੋਈ ਇੱਦਾਂ ਦਾ ਨੀ ਕੀਤਾ ਜੇ ਇਸ ਤਰ੍ਹਾਂ ਦੀ ਗੱਲ ਆਉਂਦੀ ਆ ਮਜ਼ਦੂਰਾਂ ਨੂੰ ਸਮਝਾਇਆ ਜਾਵੇ ਪਰ ਜੇ ਫੇਰ ਵੀ ਜਾਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਸਹੂਲਤ ਮੁਹੱਈਆ ਕੀਤੀ ਜਾਵੇ ਜਾਂ ਉਹਨਾਂ ਲਈ ਇੱਥੇ ਰਾਸ਼ਨ ਦਾ ਪ੍ਰਬੰਧ ਕੀਤਾ ਜਾਵੇ ਅਸੀਂ ਹੋਮਵਰਕ ਪਹਿਲਾਂ ਦੀ ਤਰ੍ਹਾਂ ਹੀ ਹੁਣ ਵੀ ਕੋਈ ਅਗਾਊਂ ਤਿਆਰੀ ਨਹੀਂ ਕੀਤੀ ਸਾਨੂੰ ਸਾਰਿਆਂ ਨੂੰ ਪਤਾ ਸੀਗਾ ਕਿ ਇਹ ਜਿਹੜੀ ਆ ਵੇਵ ਇਹ ਆਉਣੀ ਆ ਇਸੇ ਕਰਕੇ ਇੰਨੇ ਲੋਕ ਮਰ ਰਹੇ ਆ ਵੈਰੀ ਅਨਫੋਰਚੁਨੇਟ ਮੈਂ ਕਿਸੇ ਦੋਸ਼ ਨਹੀਂ ਲਾਉਂਦਾ ਅਸੀਂ ਤਾਂ ਮਿੰਨਤਾਂ ਕਰ ਕਰਕੇ ਸਾਡੇ ਮੰਤਰੀ ਕੇਂਦਰ ਦੇ ਮੰਤਰੀ ਦੀਆਂ ਮਿੰਨਤਾਂ ਕਰ ਕਰਕੇ ਆਕਸੀਜਨ ਲੈ ਰਹੇ ਆ ਮੈਂ ਕਿਸੇ ਦੇ ਦੋਸ਼ ਨਹੀਂ ਲਾਉਂਦਾ ਪਰ ਇਹ ਬਹੁਤ ਅਨਫੋਰਚੁਨੇਟ ਆ ਮੈਂ ਤਾਂ ਕਹਿੰਦਾ ਆਕਸੀਜਨ ਨਹੀਂ ਲੱਕੜਾਂ ਘੱਟ ਗਈਆਂ ਡੈਡ ਬੋਡੀਜ਼ ਮੁੱਕਣ ਲਈ ਲੱਕੜਾਂ ਨਹੀਂ ਮਿਲ ਰਹੀਆਂ ਠੇਕੇਦਾਰ ਹੱਥ ਖੜੇ ਕਰ ਗਏ ਆ ਸੋ ਬਹੁਤ ਅਸੀਂ ਰੈਕਡ ਮਾੜੇ ਕੰਮਾਂ ਚ ਅਸੀਂ ਘੱਟ ਤਿਆਰੀ ਦੇ ਵਿੱਚ ਆਪਣਾ ਰੈਕਡ ਆਪੇ ਹੀ ਤੋੜਤਾ ਦੁਨੀਆਂ ਚ ਅਸੀਂ ਨੰਬਰ ਇੱਕ ਤੇ ਆ ਗਏ ਹਾਂ ਬਦਨਾਮੀ ਠੀਕ ਮੈਂ ਹੋਰ ਛੋਟਾ ਬ੍ਰੇਕ ਲਊਂਗਾ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਕਰੋਨਾ ਦੀ ਮਾਰ ਅਸੀਂ ਚੱਲ ਜਾਵਾਂਗੇ ਪਰ ਜਿਹੜੀ ਢਿੱਡ 'ਤੇ ਮਾਰ ਪੈਣੀ ਹੈ ਉਹਨੂੰ ਕਿਵੇਂ ਚੱਲਾਂਗੇ ਉਹਦੇ ਲਈ ਸਾਡੇ ਕੋਲ ਕਿਹੜਾ ਪਲਾਨ ਹੈਗਾ ਉਹਦੇ ਲਈ ਅਸੀਂ ਕੀ ਸੋਚਿਆ ਹੈਗਾ ਵੱਡੇ ਵੱਡੇ ਦਾਅਵੇ ਕਰਕੇ ਵੱਡੀਆਂ ਵੱਡੀਆਂ ਬਿਆਨਬਾਜ਼ੀਆਂ ਕਰਕੇ ਢਿੱਡ ਨਹੀਂ ਭਰਦਾ ਗਾ ਜੇਬਾਂ 'ਚ ਨੋਟ ਨਹੀਂ ਆਉਂਦੇ ਕਿ ਨੋਟਬੰਦੀ GST ਅਰਥਚਾਰ ਦੇ ਉੱਤੇ ਕਿੰਨਾ ਅਸਰ ਪਿਆ ਹੈਗਾ ਇਹ ਹੁਣ ਦੀ ਸਰਕਾਰ ਦਾ ਮਸਲਾ ਨਹੀਂ ਹੈਗਾ ਜਦੋਂ ਦੀਆਂ ਇਹ ਆਰਥਿਕ ਨੀਤੀਆਂ ਦੇ ਵਿੱਚ ਸੁਧਾਰ ਦੇ ਨਾਂ 'ਤੇ ਕਾਰਪੋਰੇਟ ਕਲਚਰ ਨੂੰ ਅੱਗੇ ਵਧਾਇਆ ਗਿਆ ਉਦੋਂ ਤੋਂ ਇਹ ਨੀਤੀਆਂ ਨੇ ਦੇਸ਼ ਦੀ ਅਰਥਚਾਰੇ ਨੂੰ ਨੁਕਸਾਨ ਪਹੁੰਚਾਇਆ ਪਰ ਹੁਣ ਵੀ ਅਰਥਚਾਰੇ ਨੁਕਸਾਨ ਦੇ ਵਿਚਾਲੇ ਕੋਰੋਨਾ ਸੰਕਟ ਦਾ ਹਵਾਲਾ ਦੇ ਕੇ ਆਪਦੀਆਂ ਨਾਕਾਮੀਆਂ ਲੁਕੋਈਆਂ ਜਾ ਰਹੀਆਂ ਉਹਨਾਂ ਨਾਕਾਮੀਆਂ ਨੂੰ ਲੁਕਣ ਨਹੀਂ ਦੇਵਾਂਗੇ ਸਵਾਲ ਪੁੱਛਾਂਗੇ ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਸਵਾਲ ਇੱਕੋ ਪੁੱਛ ਰਹੇ ਕਰੋਨਾ ਕਾਲ 'ਚ ਪਾਬੰਦੀਆਂ ਤੋਂ ਚੰਬੇ ਲੋਕਾਂ ਲਈ ਪੋਲੀਟਿਕਸ ਕੋਲ ਕਿਹੜੀ ਪਲਾਨਿੰਗ ਹੈ ਜਗਤਾਰ ਸਿੰਘ ਜਿਹੜਾ ਤੁਸੀਂ ਇਕਨੋਮਿਕਸ ਦੇ ਵੀ ਸਟੂਡੈਂਟ ਰਹੇ ਹੋ ਤੁਹਾਨੂੰ ਅਰਥਸ਼ਾਸਤਰ ਬਾਰੇ ਬਹੁਤ ਚੰਗੀ ਤਰ੍ਹਾਂ ਪਤਾ ਸਿੰਘੜਾ ਸਾਹਿਬ ਕੋਈ ਇਹੋ ਜਿਹਾ ਮਾਡਲ ਹੈਗਾ ਸਾਡੇ ਕੋਲ ਮੈਂ ਮਾਡਲ ਦਾ ਜ਼ਿਕਰ ਕਰ ਰਿਹਾ ਸਰ ਜਿਹੜੀ ਪਾਰਟੀ ਤੁਹਾਡੀ ਵਾਰ ਵਾਰ ਮਾਡਲ ਦਾ ਗੱਲ ਕਰਦੀ ਕੋਈ ਦੇਸ਼ ਦੇ ਅਰਥਚਾਰੇ ਦਾ ਮਾਡਲ ਸੁਧਾਰਨ ਵਾਲਾ ਕੋਈ ਪਲਾਨ ਹੈਗਾ ਸਰ ਤੁਹਾਡੇ ਕੋਲ ਸਿੰਘੜਾ ਸਾਹਿਬ ਦੇਖੋ ਜਿਹੜਾ ਕਾਰਪੋਰੇਟ ਸੈਕਟਰ ਵਾਲਾ ਮਾਡਲ ਹੈ ਨਾ ਉਹ ਜਿਹੜਾ ਮਾਡਲ ਉਹਦੇ ਬਾਰੇ ਜਿੱਦਾਂ ਚੰਨੀ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਚਾਹੀਦਾ ਆ ਜਿਹੜੇ ਵੱਡੇ ਅਦਾਰੇ ਆ ਕਿ ਹੁਣ ਇਹਨਾਂ ਦਾ ਧਿਆਨ ਰੱਖਣ ਕਾਰਪੋਰੇਟ ਮਾਡਲ ਜਿਹੜਾ ਮੁਨਾਫੇ ਦਾ ਮਾਡਲ ਆ ਇਸ ਕਰਕੇ 70% ਜਿਹੜੀ ਵੈਲਥ ਆ ਉਹ ਚੰਦ ਹੱਥਾਂ ਦੇ ਵਿੱਚ ਅਕਮੂਲੇਟ ਹੋਈ ਆ ਔਰ ਇਸ ਕਾਰਪੋਰੇਟ ਸੈਕਟਰ ਨੇ ਇਹਨਾਂ ਦਿਨਾਂ 'ਚ ਵੀ ਪੈਸੇ ਕਮਾਏ ਆ ਮਾੜੇ ਦਿਨਾਂ ਵਿੱਚ ਸੋ ਜੋ ਜਿਸ ਤਰ੍ਹਾਂ ਆਹ ਖੇਤੀ ਕਾਨੂੰਨ ਬਣਾਏ ਆ ਜਿਹੜੀ ਇਸਦਾ ਵੱਖ ਵੱਖ ਸੈਕਟਰ ਦੇ ਲਈ ਆ ਮਜ਼ਦੂਰਾਂ ਦੇ ਸੈਕਟਰ ਲਈ ਅਲੱਗ ਆ ਕਿਸਾਨਾਂ ਦੇ ਸੈਕਟਰ ਲਈ ਅਲੱਗ ਆ ਅਧਿਆਪਕਾਂ ਲਈ ਅਲੱਗ ਹੈ ਇਹ ਖੇਤੀ ਕਾਨੂੰਨ ਜਿਸ ਤਰ੍ਹਾਂ ਬਣਾਏ ਆ ਇੱਦਾਂ ਦੇ ਕਾਨੂੰਨ ਨਹੀਂ ਬਣਾਉਣੇ ਚਾਹੀਦੇ ਉਹਦੇ ਨਾਲ ਜਿਹੜਾ ਛੋਟਾ ਕਿਸਾਨ ਆ ਉਹ ਵੀ ਮਜ਼ਦੂਰ ਬਣ ਜਾਣਾ ਗਰੀਬੀ ਦੀ ਰੇਖਾ ਤੋਂ ਵੀ ਥੱਲੇ ਆ ਜਾਣਗੇ ਜਿਹੜੇ ਮਾੜੇ ਮੋਟੇ ਜਿਹੇ ਗਰੀਬੀ ਦੀ ਰੇਖਾ ਤੇ ਹੈਗੇ ਆ ਸੋ ਉਹਦੇ ਨਾਲ ਚੰਦ ਕਾਰਪੋਰੇਸ਼ਨ ਜਿਹੜੀਆਂ ਉੱਪਰ ਜਾਣੀਆਂ ਕਿੰਨੇ ਲੱਖਾਂ ਕਿਸਾਨ ਜਿਹੜੇ ਆ ਉਹ ਹੋਰ ਹੇਠਲੀ ਤਹਿ ਵਿੱਚ ਉਹ ਆ ਜਾਣੇ ਆ ਬੇਜ਼ਮੀਨੇ ਹੋ ਜਾਣੇ ਜੇ ਕਾਨੂੰਨ ਲਾਗੂ ਹੁੰਦੇ ਆ ਇਸੇ ਤਰ੍ਹਾਂ ਹੀ ਮਾਡਲ ਜਿਹੜੇ ਆ ਉਹ ਦੋਵੇਂ ਤਰ੍ਹਾਂ ਦੇ ਮਾਡਲ ਫਲੋਟ ਹੁੰਦੇ ਆ ਜਿਹੜਾ ਕਿਸਾਨੀ ਦੀ ਮੈਂ ਉਦਾਹਰਨ ਦਿੱਤੀ ਆ ਕਿਸਾਨੀ ਲਈ ਵੀ ਸਵਾਮੀਨਾਥ ਕਮਿਸ਼ਨ ਦੀ ਜਿਹੜੀ ਰਿਪੋਰਟ ਸੀ ਉਹਨੂੰ ਸਗੋਂ ਗਲਤ ਵਿਆਖਿਆ ਕੀਤੀ ਬਾਅਦ ਵਿੱਚ ਉਹਦੀ ਝੂਠ ਬੋਲਿਆ ਗਿਆ ਕਿ ਅਸੀਂ ਲਾਗੂ ਕਰਦੇ ਹਾਂ ਉਹਨੂੰ ਲਾਗੂ ਕਰਨਾ ਚਾਹੀਦਾ ਸੀਗਾ ਸੋ ਉਹ ਇਕਨੋਮਿਕ ਪਾਲਿਸੀ ਜਿਹੜੀਆਂ ਹੈਗੀਆਂ ਆ ਇਕਨੋਮਿਕ ਪਾਲਿਸੀਜ਼ ਉਹ ਇਕਨੋਮਿਕ ਪਾਲਿਸੀਜ਼ ਜਿਹੜੀਆਂ ਲਿਆਉਣੀਆਂ ਚਾਹੀਦੀਆਂ ਜਿਹਦੇ ਨਾਲ ਸਪਰੈਡ ਆਫ ਵੈਲਥ ਜਿਹੜੀ ਆ ਲੋਅਰ ਸਟੇਟਾਂ ਦੇ ਵਿੱਚ ਜ਼ਿਆਦਾ ਜਾਵੇ ਅਪਰ ਕਲਾਸ ਦੇ ਵਿੱਚ ਜ਼ਿਆਦਾ ਵੈਲਥ ਅਕਮੂਲੇਸ਼ਨ ਉਹਦੀ ਨਾ ਹੋਵੇ ਉਹਦੇ ਇਕਨੋਮਿਕ ਮਾਡਲਸ ਹੈਗੇ ਆ ਬਕਾਇਦਾ ਜਿਹੜੇ ਲਾਗੂ ਕੀਤੇ ਜਾ ਸਕਦੇ ਆ ਠੀਕ ਕੁਮਰ ਉਦੇ ਸਿੰਘ ਰਠੌਰ ਕਾਂਗਰਸ ਨੂੰ ਕੀ ਲੱਗਦਾ ਕਿ ਇਕਨੋਮਿਕ ਮਾਡਲ ਆ ਜਿਹੜਾ ਦੇਸ਼ ਦਾ ਇਕਨੋਮਿਕ ਪਾਲਿਸੀ ਹੈ ਉਹ ਵਿਗੜ ਕਿਉਂ ਗਈ ਡਾਕਟਰ ਮਨਮੋਹਨ ਸਿੰਘ ਤੋਂ ਇਲਾਵਾ ਕੋਈ ਪਲਾਨ ਤੁਹਾਡੇ ਕੋਲ ਹੈਗਾ ਕੁਮਰ ਉਦੇ ਸਿੰਘ ਰਠੌਰ ਏਪੀ ਜੀ ਗੱਲ ਇਹ ਹੈ ਕਿ ਜਿਹੜਾ ਕਿਸੇ ਮਾਡਲ ਦੇ ਅੰਦਰ ਸੁਧਾਰ ਲਿਆਉਣਾ ਉਹ ਸਮੇਂ ਦੀ ਲੋੜ ਹੁੰਦੀ ਹੈ ਜਾਂ ਕਿਸੇ ਫੀਲਡ ਦੇ ਅੰਦਰ ਸੁਧਾਰ ਲੈਣਾ ਉਹ ਸਮੇਂ ਦੀ ਲੋੜ ਹੁੰਦੀ ਹੈ ਚਾਹੇ ਉਹ ਆਰਥਿਕਤਾ ਦੀ ਗੱਲ ਹੋਵੇ ਕਿਸਾਨੀ ਦੀ ਗੱਲ ਹੋਵੇ GST ਦੀ ਗੱਲ ਹੋਵੇ FDI ਦੀ ਗੱਲ ਹੋਵੇ ਲੇਕਿਨ ਉਹ ਕਿਸ ਰੂਪ ਦੇ ਅੰਦਰ ਕਿਸ ਤਰੀਕੇ ਦੇ ਕਾਨੂੰਨ ਦੇ ਅੰਦਰ ਕਿਸ ਰੂਪ ਦੇ ਅੰਦਰ ਲੋਕਾਂ ਦੇ ਸਾਹਮਣੇ ਲਿਆਈ ਜਾਵੇ ਤਾਂ ਜੇ ਲੋਕਾਂ ਨੂੰ ਉਸ ਚੀਜ਼ ਦਾ ਨੁਕਸਾਨ ਨਾ ਹੋਵੇ ਇਨਵੈਸਟਮੈਂਟ ਜ਼ਰੂਰੀ ਹੈ ਸੁਧਾਰ ਜ਼ਰੂਰੀ ਹੈ ਅਸੀਂ ਸਾਰੇ ਚੀਜ਼ਾਂ ਦੇ ਹੱਕ 'ਚ ਸੀਗੇ GST ਦੇ ਸੁਧਾਰਾਂ ਦੇ ਵੀ ਹੱਕ 'ਚ ਸੀਗੇ ਅਸੀਂ
ਅਸੀਂ ਕੇਪੀ ਕਾਨੂੰਨਾਂ ਦੇ ਸੁਧਾਰਾਂ 'ਚ ਹੱਕ ਸੀਗੇ, ਲੇਕਿਨ ਜੋ ਸੁਧਾਰ ਭਾਰਤੀ ਜਨਤਾ ਪਾਰਟੀ ਨੇ ਕੀਤੇ ਹੈ ਅਸੀਂ ਇਹ ਕਾਨੂੰਨ ਨਹੀਂ ਲੈਣਾ ਚਾਹੁੰਦੇ ਸੀਗੇ। ਮੈਂ ਸਮਝਦਾ ਹੈ ਕਿ ਪਿਛਲੇ 6-7 ਸਾਲਾਂ ਦੇ ਅੰਦਰ ਬਿਲਕੁਲ ਮੈਨੂੰ ਕੋਈ ਗੁਰੇਜ਼ ਨਹੀਂ ਹੈ ਇਹ ਗੱਲ ਮੰਨਣ ਤੋਂ ਕਿ ਸਿਸਟਮ ਫੇਲੀਅਰ, ਸਿਸਟਮ ਦੀ ਕਮੀ ਦੇ ਕਾਰਨ ਅੱਜ ਸਿਆਸਤਦਾਨਾਂ ਤੋਂ ਆਮ ਆਦਮੀ ਦਾ ਜਿਹੜਾ ਵਿਸ਼ਵਾਸ ਹੈ ਉਹ ਉੱਠ ਗਿਆ ਹੈ। ਲੇਕਿਨ ਇਸ ਜਿਹੜਾ ਵਿਸ਼ਵਾਸ ਹੈ ਇਹਨੂੰ ਬਹਾਲ ਕਰਨ ਦੇ ਲਈ ਇੱਕ ਮੈਂ ਸਮਝਦਾ ਇੱਕ ਬਦਲਾਵ ਦੀ ਲੋੜ ਹੈ। ਉਹ ਸ਼ਾਇਦ ਅੱਜ ਦੇ ਸਮੇਂ ਤੇ ਨਹੀਂ ਆ ਸਕਦਾ, ਲੇਕਿਨ ਜੋ ਬੀਜੇਪੀ ਨੇ ਪਿਛਲੇ 7 ਸਾਲਾਂ ਦੇ ਅੰਦਰ ਆਰਥਿਕਤਾ ਦੇ ਨਾਲ ਕੀਤਾ, ਜੋ ਕਾਰਪੋਰੇਟ ਘਰਾਣਿਆਂ ਨੂੰ ਇਹਨਾਂ ਨੇ ਬੜਾਵਾ ਦੇ ਕੇ ਜੋ ਕੀਤਾ, ਮੈਂ ਸਮਝਦਾ ਜਿਹੜਾ 20 ਲੱਖ ਕਰੋੜ ਦਾ ਪੈਕੇਜ ਹੈ ਜਿਸ ਤਰ੍ਹਾਂ ਪੈਰੇਲਾਲ ਜੀ ਨੇ ਕਿਹਾ ਉਹ ਸਾਨੂੰ ਹੁਣ ਨਹੀਂ ਚਾਹੀਦਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਮੈਂ ਤਾਂ ਕਹਿੰਦਾ ਪੰਜਾਬ ਦੇ ਅੰਦਰ ਅੱਜ ਕਾਰਪੋਰੇਟ ਘਰਾਣੇ ਹੈ ਨੀ, ਲੇਕਿਨ ਮਡਿਓਕਰ ਜਿਹੜੇ ਮੱਧਮ ਕਰਦੇ ਜੇ ਉਦਯੋਗਪਤੀਆਂ ਦਾ ਸਾਰਿਆਂ ਨੂੰ ਸਾਡੇ ਚੈਨਲ ਦੇ ਰਾਹੀਂ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਕੇਪੀ ਜੀ ਕਿ ਇਹ ਜਿਹੜੇ 15-20 ਦਿਨ ਮਹੀਨਾ ਹੈ ਅਸੀਂ ਜਿਹੜੇ ਪ੍ਰਵਾਸੀ ਮਜ਼ਦੂਰ ਹੈ, ਗਰੀਬ ਸਾਡੇ ਜਿਹੜੇ ਇੰਪਲਾਈਜ਼ ਹੈ ਉਹਨਾਂ ਨੂੰ ਸਾਂਭ ਲਈਏ। ਅਗਰ ਇਹ ਰਹਿਣਗੇ ਤਾਂ ਸਾਡਾ ਜਿਹੜਾ ਸਿਸਟਮ ਹੈ ਇੰਡਸਟਰੀ ਦਾ, ਸਾਡੇ ਵਪਾਰ ਦਾ, ਜਿਹੜਾ ਸਾਡੇ ਖੇਤੀ ਦਾ ਰਹੇਗਾ। ਸਾਡੇ ਚੈਨਲ ਦੇ ਰਾਹੀਂ ਆਹੀ ਬੇਨਤੀ ਜਿਹਨੇ ਸਾਡੇ ਵਪਾਰੀ ਭਰਾ ਉਹਨਾਂ ਨੂੰ। ਠੀਕ ਠੀਕ ਚੰਨੀ ਸਾਹਿਬ, ਸਰ ਤੁਸੀਂ ਤਾਂ ਤੁਸੀਂ ਇਕਨੋਮਿਕਸ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹੋ ਸਰ। ਦੇਸ਼ ਦੇ ਵਿੱਚ ਸਿਆਸਤ ਸਰ ਹੁਣ ਧਰਮ ਦੇ ਨਾਂ 'ਤੇ ਹੋ ਰਹੀ ਹੈ, ਸੈਂਟੀਮੈਂਟਸ ਦੇ ਨਾਂ 'ਤੇ ਹੋ ਰਹੀ ਹੈ ਸਰ। ਸਰ ਲੋਕ ਸਿਆਸਤ 'ਤੇ ਭਰੋਸਾ ਤਾਂ ਹੀ ਕਰਨਗੇ ਸਰ, ਉਹਨਾਂ ਜੇਬ ਵਿੱਚ ਜੇ ਪੈਸੇ ਹੋਣਗੇ ਢਿੱਡ 'ਚ ਰੋਟੀ ਹੋਊਗੀ। ਚੰਨੀ ਸਾਹਿਬ ਬਿਲਕੁਲ ਤੁਹਾਡੀ ਗੱਲ ਠੀਕ ਹੈ, ਜਿਹੜੀ ਸਿਆਸਤ ਹੈਗੀ ਹੈ ਉਹਦਾ ਧਰਮ ਦੇ ਨਾਲ ਕੋਈ ਲਿੰਕ ਨਹੀਂ ਹੋਣਾ ਚਾਹੀਦਾ। ਧਰਮ ਤੋਂ ਸਿਆਸਤ ਨੂੰ ਸੇਧ ਲੈਣੀ ਚਾਹੀਦੀ ਹੈ, ਸਿਆਸਤ ਨੂੰ ਧਰਮ ਤੋਂ ਸੇਧ ਨਹੀਂ ਲੈਣੀ ਚਾਹੀਦੀ। ਜੇ ਤੋਂ ਇੱਕ ਬਹੁਤ ਵਧੀਆ ਤੁਹਾਨੂੰ ਮੈਂ ਐਗਜ਼ਾਮਪਲ ਦੱਸਦਾ ਹੈ, ਜੇ ਤੁਸੀਂ ਹਰਿਮੰਦਰ ਸਾਹਿਬ ਜਾਓ ਤਾਂ ਹਰਿਮੰਦਰ ਸਾਹਿਬ ਬੈਠ ਕੇ ਤੁਸੀਂ ਜੇ ਤੁਸੀਂ ਬੈਠੇ ਤਾਂ ਤੁਹਾਨੂੰ ਅਕਾਲ ਤਖ਼ਤ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ। ਜੇ ਤੁਸੀਂ ਅਕਾਲ ਤਖ਼ਤ ਸਾਹਿਬ 'ਤੇ ਬੈਠੇ ਹੈਗੇ ਤਾਂ ਤੁਹਾਨੂੰ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਹੁੰਦੇ ਨੇ, ਤਾਂ ਕਿ ਜਿਹੜੀ ਮੇਰੀ ਪੀਰੀ ਵਾਲੀ ਗੱਲ ਹੈਗੀ ਹੈ ਉਹਨੂੰ ਰਾਜਨੀਤੀ ਨੂੰ ਉੱਥੋਂ ਸੇਧ ਚਾਹੀਦੀ ਹੈ, ਜਿਹੜੀ ਧਰਮ ਹੈਗਾ ਉਹਨੂੰ ਉੱਥੋਂ ਸੇਧ ਨਹੀਂ ਚਾਹੀਦੀ। ਦੂਸਰੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਉਹ ਹੈਗਾ ਕਿ ਸਾਨੂੰ ਇੱਕ ਨੈਸ਼ਨਲ ਲੈਵਲ ਦਾ ਏਜੰਡਾ ਚਾਹੀਦਾ ਹੈ, ਹਰੇਕ ਪਾਰਟੀ ਦਾ, ਖਾਸ ਕਰਕੇ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਪਾਰਟੀਜ਼ ਨੇ, ਇੱਕ ਸਟੇਟ ਸਪੈਸੀਫਿਕ ਏਜੰਡਾ ਚਾਹੀਦਾ ਜਿਹੜਾ ਸਾਨੂੰ ਉੱਥੋਂ ਦੀਆਂ ਪ੍ਰਾਇਰਟੀਜ਼, ਕਿਉਂਕਿ ਇਹ ਸਾਡੀ ਤਾਂ ਯੂਨਿਟੀ ਲਾਈਜ਼ ਐਂਡ ਡਾਇਵਰਸਿਟੀ ਹੈ, ਅਸੀਂ ਤਾਂ ਇੰਨੇ ਡਾਇਵਰਸੀਫਾਈਡ ਹੈਗੇ ਕਿ ਅਸੀਂ ਸਾਡੀ ਕੋਈ ਯੂਨਿਟੀ ਉਸ ਤਰ੍ਹਾਂ ਨਹੀਂ ਬਣ ਸਕਦੀ। ਸਾਨੂੰ ਸਟੇਟ ਵਾਈਜ਼ ਸਟੇਟ ਸਪੈਸੀਫਿਕ ਜਿਹੜਾ ਚੀਜ਼ਾਂ ਹੈਗੀਆਂ ਉਹ ਸਾਨੂੰ ਕਰਨੀਆਂ ਪੈਣਗੀਆਂ। ਪਰ ਮੈਂ ਫਿਰ ਵੀ ਦੱਸ ਦਿੰਦਾ ਕਿ ਜਿਹੜੀ ਸਵਾਮੀਨਾਥਨ ਰਿਪੋਰਟ ਦੀ ਗੱਲ ਕਰ ਰਿਹਾ, UPA ਨੇ 10 ਸਾਲ ਅੰਡਰ ਦੀ ਕਾਰਪੇਟ ਰੱਖੀ, ਜੇ ਉਹ ਬਾਹਰ ਕੱਢੀ ਗਈ ਹੈਗੀ ਹੈ ਤਾਂ ਇਹ ਪਿਛਲੇ 7 ਸਾਲਾਂ 'ਚ ਬਾਹਰ ਆਈ ਹੈ। ਚਲੋ ਠੀਕ ਠੀਕ ਹੈ ਸਰ, ਚੰਨੀ ਸਾਹਿਬ ਠੀਕ ਹੈ ਸਰ, ਘਰ ਵਿੱਚ ਜਿੰਨੀ ਆਮਦਨ ਹੁੰਦੀ ਹੈ ਘਰ ਦਾ ਜਿਹੜਾ ਮੁਖੀਆ ਹੁੰਦਾ, ਤੁਸੀਂ ਆਪਦੇ ਘਰ ਦੇ ਮੁਖੀ ਹੋਵੋਗੇ ਸਰ, ਸਰ ਉਹਨੂੰ ਪਤਾ ਹੁੰਦਾ ਕਿਹਨੂੰ ਕਿਹੜੀ ਚੀਜ਼ ਦੀ ਲੋੜ ਹੈ ਅਤੇ ਕਿਹਨੂੰ ਕਿਹੜੀ ਚੀਜ਼ ਵੰਡਣੀ ਹੈ ਅਤੇ ਕਿੱਥੇ ਜਾ ਕੇ ਦੇਣੀ ਹੈ। ਸਰ ਘਰ ਦਾ ਮੁਖੀਆ, ਸਾਡੇ ਘਰ ਦਾ ਮੁਖੀਆ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਡਾਟ ਗਰਗ, ਉਹਨਾਂ ਨੂੰ ਪਤਾ ਸਰ ਸੰਘੀ ਢਾਂਚੇ ਮੁਤਾਬਕ ਕਿਹੜੀ ਸਟੇਟ ਨੂੰ ਕਿੰਨੀ ਲੋੜ ਹੈ, ਕਿਹੜੇ ਆਮ ਆਦਮੀ ਨੂੰ ਕਿੰਨੀ ਲੋੜ ਹੈ, ਕਿਹੜੇ ਮਜ਼ਦੂਰ ਨੂੰ, ਕਿਹੜੇ ਗਰੀਬ ਨੂੰ, ਕਿੱਥੋਂ ਤੱਕ ਰੇਹੜੀ ਫੜੀ ਵਾਲੇ ਨੂੰ ਕੀ ਚਾਹੀਦਾ। ਡਾਟ ਗਰਗ, ਸਰ ਮੈਂ ਤੁਹਾਡਾ ਸਵਾਲ ਲੈ ਕੇ ਬੈਠਾ ਸਰ, ਜਲਦੀ ਜਵਾਬ ਦੇ ਦਿਓ, ਮੈਂ ਚਰਚਾ ਸਮਾਪਤ ਕਰਨੀ ਹੈ। ਮੈਂ 2 ਮਿੰਟ ਗੱਲ ਕਰਨੀ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਨਹੀਂ ਹੈ ਵੀ ਪ੍ਰਧਾਨ ਮੰਤਰੀ ਕੋਲ ਸਾਰਾ ਪੈਸਾ ਤੇ ਹੈ, ਪੈਸਾ ਸਟੇਟਾਂ ਕੋਲ ਵੀ ਹੈ, ਪਰ ਪ੍ਰਧਾਨ ਮੰਤਰੀ ਨੇ ਜਿਹੜੀਆਂ ਪਾਲਿਸੀਆਂ ਲਈਆਂ ਨੇ ਹੁਣ ਤੱਕ ਪਿੱਛੇ ਸਮੇਂ ਦੇ ਵਿੱਚ ਉਹ ਮਾੜੀਆਂ ਲਈਆਂ ਨੇ। ਉਹਦੇ ਵਿੱਚ ਜੇ ਅਸੀਂ ਦੇਖੀਏ ਕਿ ਚਾਹੇ ਦਵਾਈਆਂ ਦੀ ਕੀਮਤ ਦੀ ਗੱਲ ਲਾ ਲਓ, ਜੇ ਸਮਾਨ ਵੰਡ ਦੀ ਗੱਲ ਕਰੋਨਾ ਦੇ ਵਿੱਚ ਸਮਾਨ ਦੇ ਵੰਡਣ ਦੀ ਗੱਲ ਕਰ ਲਓ, ਡੈਮੋਕ੍ਰੇਸੀ ਦੀ ਗੱਲ, ਕਰੋਨਾ ਨੂੰ ਹਥਿਆਰ ਦੇ ਤੌਰ 'ਤੇ ਵਰਤਿਆ। ਆ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਹੋਣੀਆਂ ਸੀ, ਵਾਈਸ ਪ੍ਰੈਜੀਡੈਂਟ ਆਫ ਇੰਡੀਆ ਤੋਂ ਕਿਉਂਕਿ ਚਾਂਸਲਰ ਨੇ ਹਾਈ ਕੋਰਟ ਦੇ ਬੜੇ ਸਖ਼ਤ ਹੁਕਮਾਂ ਦੇ ਬਾਵਜੂਦ ਮੈਂ ਉਹਦਾ ਕਿਉਂਕਿ ਵੋਟਰ ਹਾਂ ਤਾਂ ਮੈਨੂੰ ਪਤਾ ਮੇਰੇ ਕੋਲ ਉਹਨਾਂ ਦੀ ਆਈ 24 ਤਰੀਕ ਨੂੰ, 26 ਨੂੰ ਚੋਣ ਆਉਣੀ ਹੈ, 24 ਨੂੰ ਕਰਤਾ ਵੀ ਚੋਣ ਪੋਸਟਪੋਨ ਕਰਤੀ 19-5 ਨੂੰ, ਔਰ ਕਰਾਉਣੀ 19-5 ਨੂੰ ਜੀ, ਜਿੱਥੇ ਡੈਮੋਕ੍ਰੇਸੀ ਦਾ ਇਹੋ ਜਿਹਾ ਗਲਾ ਕਰੋਨਾ ਦੇ ਨਾਂ 'ਤੇ, ਕਰੋਨਾ ਨੂੰ ਹਥਿਆਰ ਬਣਾਇਆ। ਤੁਸੀਂ ਦੱਸੋ ਕਰੋਨਾ ਦੇ ਨਾਂ 'ਤੇ ਪੰਚਾਇਤਾਂ ਦੀਆਂ ਚੋਣਾਂ UP 'ਚ ਹੋ ਸਕਦੀਆਂ ਨੇ, ਬਿਹਾਰ 'ਚ, ਹੋਰ ਸਾਰੀਆਂ ਬੰਗਾਲ 'ਚ, ਅਸਾਮ 'ਚ, 5 ਸਟੇਟਾਂ 'ਚ, ਤਾਮਿਲਨਾਡੂ, ਕੇਰਲਾ, ਪਾਂਡੀਚੇਰੀ 'ਚ ਹੋ ਸਕਦੀਆਂ ਨੇ, ਰੈਲੀਆਂ ਹੋ ਸਕਦੀਆਂ, ਪਰ ਪੰਜਾਬ ਯੂਨੀਵਰਸਿਟੀ ਚੋਣ ਨਹੀਂ ਹੋ ਸਕਦੀ। ਸੋ ਜਦ ਤੁਸੀਂ ਇਹ ਸਿਆਸਤ ਨੂੰ, ਔਰ ਉਹ ਵਾਈਸ ਪ੍ਰੈਜੀਡੈਂਟ ਆਫ ਇੰਡੀਆ, ਮੈਂ ਕਹਿੰਦਾ ਕੋਈ ਛੋਟਾ ਮੋਟਾ ਇੱਥੇ ਵਾਈਸ ਚਾਂਸਲਰ ਕਰਦੇ, ਕੋਈ ਹੋਰ ਕਰਦੇ, ਦਿੱਲੀ ਕਮੇਟੀ ਦੀਆਂ ਚੋਣਾਂ ਵੀ ਨਹੀਂ ਹੋਈਆਂ, ਡਟ ਕਰ ਦਿੱਲੀ ਕਮੇਟੀ ਦੀਆਂ ਚੋਣਾਂ ਵੀ ਨਹੀਂ ਹੋਈਆਂ, ਮੈਂ ਆਉਣਾ
ਵੀ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜੇ ਇਹੋ ਜੀ ਸਿਆਸਤ ਚ ਪੈ ਜਾਏਗਾ ਤਾਂ ਮੈਨੂੰ ਲੱਗਦਾ ਵੀ ਮੁੜ ਕੇ ਜਿਹੜਾ ਉਹ ਕਿਤੇ ਜਾਏਗਾ ਕਿਉਂਕਿ ਉਹ ਪਾਰਟੀ ਦੀ ਤਰ੍ਹਾਂ ਬਿਹੇਵ ਜ਼ਿਆਦਾ ਕਰਦੇ ਨੇ ਵਾਈਸ ਪ੍ਰੈਜ਼ੀਡੈਂਟ ਦੀ ਤਰ੍ਹਾਂ ਜਾਂ ਚਾਂਸਲਰ ਦੀ ਤਰ੍ਹਾਂ ਘੱਟ ਕਰਦੇ ਨੇ ਸੋ ਅੱਜ ਸਾਨੂੰ ਜਿਹੜੀ ਲੋੜ ਹੈ ਉਹ ਇਹ ਹੈ ਮੈਂ ਇਹ ਗੱਲ 'ਤੇ ਡਿਸਐਗਰੀ ਕਰਦਾ ਇਹ ਕਾਂਗਰਸ ਵਾਲਿਆਂ ਨੇ ਕਿਹਾ ਕਾਂਗਰਸ ਵਾਲੇ ਤਾਂ ਲੈ ਕੇ ਆਏ ਸੀ ਗੈਟ ਦੇ ਉੱਤੇ ਸਾਈਨ ਕੀ ਨੇ ਕਰੇ ਨੇ ਨਰਸਿਮਾ ਰਾਓ ਦੀ ਸਰਕਾਰ ਨੇ ਡਾਕਟਰ ਮਨਮੋਹਨ ਸਿੰਘ ਉਹਦੇ ਚ ਵਿੱਤ ਮੰਤਰੀ ਸੀਗੇ ਜਿਹੜੇ ਵਾਰ ਵਾਰ ਮੈਂ ਇਹ ਆਪ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਇਹ ਸਾਰੇ ਕਾਰਪੋਰੇਟ ਮਾਡਲ ਦੇ ਵਿੱਚ ਹਿਊਮਨਿਜ਼ਮ ਦੀ ਗੱਲ ਕਰਦੇ ਨੇ ਕਾਰਪੋਰੇਟ ਮਾਡਲ 'ਚ ਹਿਊਮਨਿਜ਼ਮ ਹੈ ਹੀ ਨਹੀਂ ਇਟ ਇਜ਼ ਐਂਟੀ ਹਿਊਮਨ ਇਹ ਜਿੰਨਾ ਮਰਜ਼ੀ ਜ਼ੋਰ ਲਾ ਲਓ ਇਹ ਕੋਆਪਰੇਟਿਵ ਅਤੇ ਕਮਿਊਨਿਟੀ ਮਾਡਲ ਨਾਲ ਮਾਡਲ ਨਾਲ ਵਿਕਾਸ ਦੇ ਨਾਲ ਇਸ ਦੇਸ਼ ਨੇ ਬਚਣਾ ਕਾਰਪੋਰੇਟ ਨਾਲ ਬਚਣਾ ਹੀ ਨਹੀਂ ਕਾਂਗਰਸ ਨੇ ਕਾਰਪੋਰੇਟ ਲਿਆਂਦਾ ਸੀ ਫਰਕ ਇੰਨਾ ਵੀ ਬੀਜੇਪੀ ਜੋ ਤੇ ਬਹੁਤੀ ਤੇਜ਼ੀ ਨਾਲ ਚੱਲ ਪਈ ਉਹ ਕਾਂਗਰਸ ਦੇ ਵਾਪਸ ਜਾਣ ਦਾ ਵੀ ਇਹੀ ਕਾਰਨ ਸੀ ਇਹ ਨਹੀਂ ਹੈ ਕਿ ਕਾਂਗਰਸ ਦੇ ਜਦੋਂ ਧੋਤੀ ਹੈ ਤੇ ਆਪ ਵਾਲੇ ਵੀ ਮੈਨੂੰ ਲੱਗਦਾ ਹੈ ਵੀ ਇਸ ਮਾਡਲ ਤੋਂ ਪਾਸੇ ਨਹੀਂ ਜਾਣਗੇ ਚਲੋ ਬਹੁਤ ਧੰਨਵਾਦ ਸੰਗੜਾ ਸਾਹਿਬ ਮੇਰੇ ਕੋਲ ਵਕਤ ਨਹੀਂ ਹੈਗਾ ਮਾਫ ਕਰਨਾ ਬਹੁਤ ਧੰਨਵਾਦ ਤੁਹਾਡਾ ਕੁਮਰੋ ਦੇ ਰਠੋ ਤੁਹਾਡਾ ਬਹੁਤ ਧੰਨਵਾਦ ਚੰਨੀ ਸਾਹਿਬ ਤੁਹਾਡਾ ਬਹੁਤ ਧੰਨਵਾਦ ਅਤੇ ਡਾਕਟਰ ਗਰਗ ਤੁਹਾਡਾ ਬਹੁਤ ਧੰਨਵਾਦ ਸਾਰੇ ਵਰਗਾਂ ਦਾ ਸਵਾਲ ਅਸੀਂ ਲੈਣ ਦੀ ਕੋਸ਼ਿਸ਼ ਕੀਤੀ ਹੈ ਪਰ ਨਿਚੋੜ ਇਹ ਨਿਕਲਦਾ ਕਿ ਢਿੱਡ ਦੇ ਸਵਾਲ 'ਤੇ ਅੱਗੇ ਜੇ ਕਾਰਪੋਰੇਟ ਮਾਡਲ ਖੜ੍ਹਾ ਹੋਊਗਾ ਤਾਂ ਫਿਰ ਤੁਹਾਡੀ ਗੱਲ ਨਾ ਸਾਡੇ ਟੀ ਵੀ ਸਟੂਡੀਓ 'ਚ ਹੋਊਗੀ ਨਾ ਇਹਨਾਂ ਪੋਲੀਟੀਸ਼ਨਾਂ ਕੋਲ ਤੁਹਾਡੇ ਲਈ ਪਲਾਨ ਹੋਊਗਾ ਜੇ ਆਮ ਆਦਮੀ ਦੀ ਗੱਲ ਹੋਊਗੀ ਉਹਨੂੰ ਨਿਆਂ ਦਿਵਾਉਣਾ ਤਾਂ ਕਾਰਪੋਰੇਟ ਨੀਤੀਆਂ ਜਿਹੜੀਆਂ ਕਾਰਪੋਰੇਟ ਘਰਾਣੇ ਦੀ ਨੀਤੀਆਂ ਘੜੀਆਂ ਜਾ ਰਹੀਆਂ ਉਹਨਾਂ ਨੂੰ ਬਦਲਣਾ ਪਵੇਗਾ ਜੇ ਨਾ ਬਦਲਿਆ ਗਿਆ ਤਾਂ ਫਿਰ ਜਿਵੇਂ ਡਾਕਟਰ ਗਰਗ ਕਹਿ ਰਿਹਾ ਕਰੋਨਾ ਨੂੰ ਪੋਲੀਟੀਕਲ ਵੈਪਨ ਬਣਾ ਕੇ ਪੇਸ਼ ਕੀਤਾ ਜਾ ਰਿਹਾ ਫਿਰ ਤੁਹਾਡੇ ਅੱਗੇ ਵੈਪਨ ਹੀ ਰਹੂਗਾ ਫਿਰ ਤੁਹਾਡੇ ਢਿੱਡ ਦਾ ਸਵਾਲ ਨਹੀਂ ਪੁੱਛਿਆ ਜਾਊਗਾ ਬਹੁਤ ਧੰਨਵਾਦ